रोके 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 रोक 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 इधर रोके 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 रोके। हैलो सर, दिस इज बिक्रम बादशाह। ओ बल्ले बल्ले बल्ले, तो पंजाबी भाजी निकले। महाराज सत श्रीकाल जी, सत श्रीकाल जी, की हाल चाल है? बाहर आ जाओ, चंगी गल है जी, क्योंकि पंजाब पुलिस जी, इतों की पुलिस जी है वह गड्डी बंद बैठा रहन दी है, तो पंजाब पुलिस जी तो कहते हूँ भी साहब बैठा वो दरख्त थले उत्थे आ जाओ। हाँ जी बिल्कुल। पहला तो जी थैंक यू, चलो मेरा नहीं रब का थैंक यू है, फिर थोड़ा थैंक यू कि तुम मैं पंजाबी मिल गए। असल च अंग्रेजी मेरे को थोड़ी जी बची सी, मैं क्या कि पहले अंग्रेजी में पूछना पै गया तो काम खराब होना। मैनू जी इतने ला गया बंदा एक, मैं उतों लैफ्ट ली सी किसी को मखीके को, तो मैं क्या भी नानक सर जाना, तो मैंने इतने ला गया हूँ, मैंने इतू गांह पता नहीं लगता हूँ। अभी भी नानक सर चले ही लै जाने। अच्छा जी, अच्छा चलो, फिर तो ठीक है जी, ठीक है, आ जाओ तुम, आ जाओ पिछे, आ जाओ भाजी, आ जाओ इधर, आ जाओ, थैंक यू भाजी। वैसे तो पंजाब पुलिस जी पिछा ही करती होंगी है, चलो हूँ तुम पिछे बह जाओ। बोले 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 जी, शुक्रिया भाजी, मेहरबानी। एक किदा खोलना बूहा? खुल गया जी, खुल गया। यह महंगी गड्डिया का भी नहीं पता लगता कितों खुल दियाँ कितों बंद होंदिया। बल्ले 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 बल्ले, वाह जी वाह। ये आप कि आ गए जी? ये अपना नानसर आ गए जी, गुरु घर। वाह जी वाह, चलो पहला तो जी थोड़ा बहुत धन्यवाद कि तुम गुरु घर के दर्शन कराते नानक सर इतने ह्यूस्टन के। पर मैं जेडे काम आया सी वह है जी नानक सर कलोनी है, इतने कोई इतने नाल ही है जी। आप पहला महाराज के मथा टेक लीए जी, उदू बाद उत्थे लैके चलते हैं। कलोनी बड़ी दूर नहीं हैगी, इतों अद्धा बस घंट अपने अद्धा मिल ही है। ठीक है जी, आओ जी भाजी, बहुत मेहरबानी, दर्शन करके आनंद आ गया जी बहुत। हाँ जी, ये अपने कथा कीर्तन हर रोज आसन सवेर चलता इतने, बड़ी कृपा महाराज की। अच्छा जी, कि बाबा जी इतने? बाबा गुरदेव सिंह जी जी। अच्छा जी, नानसा जगरावां दे कोले आ ने जी। हाँ जी हाँ जी हाँ जी, ठीक है। बाबा ईसर सिंह तो बाद बाबा अपने गुरदेव सिंह जी ने। ठीक है जी, चलो आओ जी, फिर आप नानकसर कलोनी चलते हैं, आ जाओ उत्थे लैके चलते हैं। बोले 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 बे, इत्थे तो माहौल ही बड़ा वधिया, कितनी शांति है। आ नानकसर कलोनी लिखिया होया देखो इधर, ओ दूर तक नज़र आउंदी ये नानकसर कलोनी। बल्ले बल्ले बल्ले, आ देखो जी निशान साहब भी लगे खालसिया दे, अमरीका का भी लग्या हुआ झंडा, नाल नाल टैक्सस का भी लग्या लगता। आ हा हा हा, वाया वाया हो गई। बस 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 बस, बल्ले बल्ले, देखे तो नहीं कहे ने? थैंक यू भाजी, पहला तो हूटे देने वास्ते। लो जी, बहुत अज खुशी की गल है, तो मैं अज पहुँचा जी इतने, जिमें मैं दसिया नानक सर कलोनी, पंजाबी ने सारे इतने। तो ये बेटा का की हाल चाल है? गुड मॉर्निंग। ये जग्गी के लिए लिखा है? जग्गी कौन है? मैं नहीं जग्गी, जग्गी मेरा भरा आया, ठीक है, वो फस जो पैसे लैके भज जाता वह। हाँ जी, चलो जी बहुत मेहरबानी जी, अज मैं कहना अज मैं इन्ना खुश हाँ, इन्ना खुश हाँ जी अज इस जगह आके। नहीं तो आम तौर पर कितने भी जावा तो फटाफट ना जो मैं वर्दी पा लेना तो जेबा देख दिल करता, अ जमा ही दिल नहीं करता, सौ लगे जेबा देखने। इन्ना वधिया माहौल इतने, इन्नी वधिया जगह हैगी है जी। लो जी, मेरा ख्याल है भी पूरी दुनिया के पहली कलोनी होनी है इस तरह की अपने आप दे, और इन्ना वधिया माहौल है इतने। मैं सुने पहले तुम अपना नाम दस दौ जी। काबल सिंह बटाला जी। काबल सिंह जी, तो वैसे नाम मैं थोड़ा सुनया हो बहुत पहले ही, तुम भी बहुत मशहूर बंदे हो, ऐसी गल नहीं। तो मैं स्पैशल आया जी, पहला देखो न्यूयॉर्क तो कैलीफोर्निया, कैलीफोर्निया इतने आया जी, यदि सुन के जी शोभा सुन के इस कलोनी की। सब तो पहला तो यह दसो कि देर हो गई इस कलोनी बने हुए, या कि मतलब किमें विचार दिमाग दे आया एदा? ये मैं सब तो पहला तो फतेह बुला सारू जी, वाहेगुरू जी का खालसा वाहेगुरू जी की फतेह। आपने तकरीबन सुनया होना नानक सर जिथे जगराओं धन धन बाबा नंद सिंह जी, उस तो बाद बाबा ईसर सिंह जी, तो फिर बाबा जी गुरदेव सिंह जिहड़े इस वेले मौजूदा ने, रेथी आए हुए ने इस वेले। उन्होंने अपने जीवन काल टोटल 17 स्थान बनाए है जी, 9 इंडिया के 8 बाहरले देशों के, एक स्थान बनाया जिथे गुरुद्वारा साहब है इतों अद्धे मील के उपर जी जाके जी दर्शन। बाबा जी तकरीबन जो इतने आते ह्यूस्टन तो कहते होंगे कि इतने आके मैं इदा लगता जिमें अपने घर आ गए। वाह जी, ये एरिया इंडस्ट्रियल एरिया से, इतने जंगल जहा हों बिल्कुल भी। तो जो बाबा जी आए इतने तो एक प्रधान जी ने साढ़े उन्होंने घर होंगे कीर्तन करते होंगे बाबा जी, तो एक दिन कार के गेड़ा दिता, तो बाबा जी कहते भी गुरद्वारा साहब इतने बनाना उस जगह पर आके। अच्छा जी, तो प्रधान जी अगों कहते जंगल जहा है जी, ये चंगा इलाका है बाबा जी, इतने क्यों बना?
ਤੇ ਬਾਬਾ ਜੀ ਕਹਿੰਦੇ ਜੀ ਅਸੀਂ ਤੁਹਾਡੇ ਕੋਲੋਂ ਥੋੜ੍ਹੀ ਪੁੱਛਣਾ, ਅਸੀਂ ਤਾਂ ਅਕਾਲ ਪੁਰਖ ਕੋਲੋਂ ਪੁੱਛਣਾ। ਨਿਊਯਾਰਕ ਇੱਥੇ ਹਿਊਸਟਨ ਦੇ ਵਿੱਚ ਇੰਨਾ ਇੰਨਾ ਪਾਣੀ ਆਇਆ ਜੀ ਅਤੇ ਸਾਡੀ ਕਲੋਨੀ ਦੇ ਵਿੱਚ ਗਿੱਟਾ ਨਹੀਂ ਭੇਜਿਆ, ਸਾਡਾ ਇਹ ਬਾਬਾ ਜੀ ਦੀ ਕਿਰਪਾ ਦੂਰ ਦੇ ਸੀ ਜਿੱਥੋਂ ਲੱਭ ਕੇ ਉਹਨਾਂ ਨੇ ਇਹ ਜਗ੍ਹਾ ਬਣਾਈ। ਵਾਹ ਜੀ ਵਾਹ। ਅਤੇ ਫਿਰ ਬਾਬਾ ਜੀ ਨੇ ਮਤਲਬ ਇੱਥੇ ਇੰਗਲੈਂਡ ਵਾਲੇ ਨੇ ਸਾਡੇ ਅਰਵਿੰਦਰ ਸਿੰਘ ਜੀ ਇੱਥੇ ਨੇ ਭਾਈ ਸਾਹਿਬ, ਇਹ ਇੰਗਲੈਂਡ ਤੋਂ ਪਰਿਵਾਰ ਸੰਗੀ ਹੈ ਅਤੇ ਇਹਨਾਂ ਨੇ ਨਾ ਇੱਥੇ 7 ਏਕੜ ਜ਼ਮੀਨ ਇੱਥੇ ਜ਼ਮੀਨ ਲੈਣੀ ਸੀ ਕਿ ਅਸੀਂ ਇੱਥੇ ਕੁਛ ਘਰ ਬਣਾਉਣੇ ਆਪਣੇ ਆਪਣੇ। ਹਾਂਜੀ। ਅਤੇ ਬਾਬਾ ਜੀ ਕਹਿਣ ਲੱਗੇ ਜੇ ਤੁਸੀਂ ਆਪਣੇ ਘਰ ਬਣਾਉਣੇ ਥੋੜ੍ਹੀ ਜ਼ਮੀਨ ਇਹ ਜ਼ਿਆਦਾ ਲੈ ਲਓ ਅਤੇ ਤੁਸੀਂ ਕਲੋਨੀ ਬਣਾ ਲਓ। ਵਾਹ ਜੀ ਵਾਹ। ਅਤੇ ਇਹਨਾਂ ਦੇ ਬਜ਼ੁਰਗਾਂ ਨੇ ਸੱਤ ਵਚਨ ਕੀਤਾ ਕਿ ਜਿਨ੍ਹਾਂ ਨੇ ਮੈਂ ਜੇ ਕੋ ਵਚਨ ਕਮਾਵੇ ਸੰਤਨ ਕਾ ਸੋ ਗੁਰਪ੍ਰਸਾਦੀ ਤਰਿਆ ਰੇ। 7 ਏਕੜ ਇਹਨਾਂ ਦੇ, 4 ਇੱਥੋਂ ਦੇ ਟੋਟਲ ਅਤੇ 11 ਏਕੜ ਬਣ ਗਏ। ਵਾਹ ਜੀ। ਅਤੇ 1999 'ਚ ਇਹਨਾਂ ਨੇ ਖਰੀਦੀ ਜਗ੍ਹਾ, ਉਸ ਤੋਂ ਬਾਅਦ ਇਹਦੀ ਡਿਵੈਲਪਮੈਂਟ ਹੋਈ ਅਤੇ 2003 ਦੇ ਵਿੱਚ ਪਹਿਲਾ ਘਰ ਬਣਿਆ, ਫਿਰ ਰਾਜ ਸਿੰਘ ਉਹਨਾਂ ਦਾ, ਗੁਰਪ੍ਰੀਤ ਸਿੰਘ ਉਹਨਾਂ ਦਾ, ਇੱਦਾਂ ਕਰਦੇ ਕਰਦੇ ਅੱਜ ਸਾਰੇ ਘਰ ਬਣ ਗਏ। ਅਤੇ ਜਿਹੜੇ ਇੱਥੋਂ ਦੇ ਪ੍ਰਧਾਨ ਜੀ ਹੁੰਦਾ ਨਾ, ਕੁਦਰਤੀ ਨਹੀਂ ਪਤਾ ਹੁੰਦਾ, ਭਰੋਸਾ ਨਹੀਂ ਹੁੰਦਾ, ਅਤੇ ਉਹਨਾਂ ਨੇ ਇਹਦੇ ਨਾਂ ਇੰਗਲਿਸ਼ 'ਚ ਰੱਖ ਦਿੱਤੇ, ਸਾਸੋਮਾ ਲੇਕ ਵਿਲਾਸ ਦੇਸ ਦਾ। ਅੱਛਾ ਜੀ। ਅਤੇ ਬਾਬਾ ਜੀ ਨਾ ਬੰਦੇ ਦੀ ਤਸੱਲੀ ਕਰਾ ਕਰਾ ਕੇ ਪਾਣੀ ਪਿਆਉਂਦੇ ਨੇ, ਹੌਲੀ ਹੌਲੀ ਕਾਹਲੀ ਨਹੀਂ ਕਰਦੇ। ਥੋੜ੍ਹੀ ਦੇਰ ਬਾਅਦ ਬਾਬਾ ਜੀ ਕਹਿੰਦੇ ਜੀ ਇਹਦਾ ਨਾਂ ਬਦਲੋ ਜੀ, ਮਹਾਂਪੁਰਖ ਕਹਿੰਦੇ, ਫਿਰ ਨਾਂ ਬਦਲ ਕੇ ਨਾਨਕਸਰ ਕਲੋਨੀ। ਅਤੇ ਪੰਜਾਬੀ ਤੁਸੀਂ ਅੱਖਰ ਵੇਖੇ ਨਾ ਲਿਖੇ ਹੋਏ। ਬਿਲਕੁਲ ਜੀ, ਜਿੰਨੇ ਆ ਸਟਰੀਟ ਹੈ ਨਾ ਸਭ ਪਹਿਲਾਂ ਉੱਪਰ ਪੰਜਾਬੀ ਦੇ ਵਿੱਚ ਹੈ, ਹਾਂਜੀ, ਥੱਲੇ ਇੰਗਲਿਸ਼ ਦੇ ਵਿੱਚ ਹੈ ਜੀ। ਮੈਂ ਕਹਿੰਦਾ ਨਜ਼ਾਰਾ ਆ ਗਿਆ ਜੀ ਦੇਖ ਕੇ। ਉਸ ਤੋਂ ਬਾਅਦ ਜਦੋਂ ਬਾਬਾ ਜੀ ਜਿਹਦੇ ਨੇ ਨਾਂ ਲਿਖੇ ਗਏ, ਫਿਰ ਬਾਬਾ ਜੀ ਆਏ ਗੋਲਫ ਕਾਰਟ ਦੇ ਵਿੱਚ ਗੇੜਾ ਲਾਉਂਦੇ ਹੁੰਦੇ ਸੀ ਬਾਹਰ ਬੈਠ ਕੇ, ਅਤੇ ਬਹਾਦਰ ਸਿੰਘ ਹੁਣੀ ਇੱਥੇ ਕਹਿਣ ਲੱਗੇ ਜੀ ਫੋਟੋ ਖਿੱਚਣੀ, ਬਾਬਾ ਜੀ ਖੁਸ਼ ਹੀ ਬੈਠੇ ਰਹੇ। ਉਸ ਦਿਨ ਬਾਬਾ ਜੀ ਨੇ ਵਚਨ ਕੀਤਾ ਸੀ ਇਹ ਤਾਂ ਹੁਣ ਨਾਨਕ ਦੀ ਕਲੋਨੀ ਹੋ ਗਈ ਜੀ। ਵਾਹ ਜੀ ਵਾਹ। ਔਰ ਇੱਥੇ ਤੁਸੀਂ ਜੇ ਕਿਤੇ ਦੇਖੋ ਸਵੇਰੇ ਸ਼ਾਮ ਨੂੰ, ਵੀ ਸਾਡੀਆਂ ਬੀਬੀਆਂ, ਬਜ਼ੁਰਗ, ਬੱਚੇ ਰਾਤ ਦੇ 11-12 ਵਜੇ ਤੱਕ ਵਾਰੀ ਵਾਰੀ ਆਪਣੇ ਗਰੁੱਪਾਂ 'ਚ ਗੇੜੇ ਲਾਉਂਦੇ ਨੇ, ਸਾਈਕਲ ਚਲਾਉਂਦੇ ਨੇ, ਕਿਸੇ ਦਾ ਡਰ ਨਹੀਂ, ਮਤਲਬ ਇੱਦਾਂ ਫਿਰਦੇ ਆ ਕਿ ਪਰਵਾਹ ਹੀ ਕੋਈ ਨਹੀਂ ਸਾਨੂੰ ਜੀ। ਔਰ ਜਦੋਂ 2008 ਦੇ ਵਿੱਚ ਹਰੀਕੇਨ ਆਇਆ ਬਹੁਤ ਵੱਡਾ, ਲੁਜ਼ੀਆਨਾ ਸਾਰਾ ਡੁੱਬ ਗਿਆ ਸੀ, ਪੂਰਾ ਹਿਊਸਟਨ ਜਿਹੜਾ ਇੱਥੋਂ ਭੱਜ ਕੇ ਜਾ ਰਿਹਾ ਸੀ ਡੈਲਸ ਵੱਲ ਨੂੰ, ਉੱਪਰ ਨੂੰ ਜੀ ਨਿਕਲ ਕੇ, ਇੱਥੇ ਨਾ 14-14 ਘੰਟੇ ਗੱਡੀਆਂ 'ਚ ਫਸੇ ਰਹੇ ਬੰਦੇ। ਹਾਂਜੀ। ਇੱਥੋਂ ਸੰਗੀਆਂ ਨੇ ਫੋਨ ਕੀਤਾ ਬਾਬਾ ਜੀ ਨੂੰ, ਬਾਬਾ ਜੀ ਹਰੀਕੇਨ ਆ ਰਿਹਾ ਕੀ ਕਰੀਏ, ਬਾਬਾ ਜੀ ਕਹਿੰਦੇ ਅਖੰਡ ਪਾਠ ਸਾਹਿਬ ਰਖਾ ਦਿਓ। ਅੱਛਾ ਜੀ। ਮੌਜਾਂ ਕਰੋ। ਵਾਹ ਜੀ ਵਾਹ। ਅਤੇ ਸਾਡੇ ਲੋਕੀ ਭੱਜ ਰਹੇ ਸੀ, ਸਾਡੇ ਨਿਆਣੇ ਗੁਰਦੁਆਰਾ ਸਾਹਿਬ ਦੇ ਵਿੱਚ ਭੰਗੜੇ ਪਾ ਰਹੇ ਸੀ ਉਸ ਵੇਲੇ। ਇਹ ਆ ਮਹਾਂਪੁਰਖਾਂ ਦੀ ਬਖਸ਼ਿਸ਼ ਸਾਡੇ 'ਤੇ। ਔਰ ਕਹਿਣ ਨੂੰ ਜੋ ਕੋਈ ਮਰਜ਼ੀ ਕਹਿ ਦੇਵੇ, 17 ਸਥਾਨ, ਨਿਤਨੇਮ, 1 ਮਿੰਟ ਵੀ ਲੇਟ ਨਹੀਂ ਹੁੰਦਾ। ਬਾਬਾ ਜੀ ਗੁਰਦੇਵ ਜੀ ਦੀ ਬਖਸ਼ਿਸ਼ ਹੈ ਕਿ ਜੋ ਅੱਜ ਸਾਰਾ ਕੁਝ ਤੁਸੀਂ ਇੱਥੇ ਦੇਖ ਰਹੇ ਹੋ। ਚਲੋ ਜੀ, ਇਹ ਪਹਿਲਾਂ ਤਾਂ ਨਮਸਕਾਰ ਹੈ ਜੀ ਇਸ ਧਰਤੀ ਨੂੰ ਵੀ, ਆਪਣੇ ਜਗਰਾਵਾਂ ਤੋਂ ਬਾਅਦ ਨਾਨਕਸਰ, ਉੱਥੇ ਬਹੁਤ ਸੋਹਣਾ ਪਰਮਾਤਮਾ ਦੀ ਬਖਸ਼ਿਸ਼ ਹੈ। ਅਰਵਿੰਦਰ ਸਿੰਘ ਜੀ, ਤੁਸੀਂ ਅਰਵਿੰਦਰ ਸਿੰਘ ਨਾਮ ਹੈ, ਗਲਤ ਨਹੀਂ ਲਿਆ ਜੀ? ਅਰਵਿੰਦਰਪਾਲ ਜੀ, ਮੈਂ ਕਿਹਾ ਜੀ ਗਲਤ ਲਿਆ ਕੇ ਪੈਸੇ ਦੇ ਕੇ ਠੀਕ ਕਰਾ ਲਿਓ ਕੋਈ। ਅਤੇ ਅੱਛਾ, ਕਿੰਨੇ ਘਰ ਹੈਗੇ ਜੀ ਇਸ ਕਲੋਨੀ 'ਚ ਆਪਣੇ ਟੋਟਲ ਹੋਣ, ਮਤਲਬ ਜ਼ਮੀਨ ਸਾਰੀ ਇੱਥੇ ਪੰਜਾਬੀ, ਬਾਹਰਲਾ ਬੰਦਾ ਕੋਈ ਨਹੀਂ, ਹੈ ਨਾ? ਆਪਣੇ ਹੁਣ 23-24 ਘਰ ਹੋ ਗਏ ਇੱਥੇ। ਹਾਂਜੀ, 28 ਘਰ ਬਣੇ ਹੋਏ ਆ। ਵੈਸੇ ਉਹਦੇ ਹਜੇ ਗੱਲਬਾਤ ਹੋ ਸਕਦੀ ਹੈ, ਪਰ ਇਸ ਵੇਲੇ ਤਾਂ ਹਜੇ ਕੋਈ ਗੱਲਬਾਤ ਚੱਲ ਨਹੀਂ ਰਹੀ। ਨਹੀਂ ਦੇਖੋ ਜੀ, ਕਰੋ ਜੀ ਗੱਲ ਬਟਾਲਾ ਸਾਹਿਬ, ਬਹੁਤ ਇੱਥੇ ਲੋੜ ਪੈਣੀ ਆ, ਬੜੀ ਦੁਨੀਆ ਨੇ, ਸਾਰਿਆਂ ਨੇ ਇੱਥੇ ਆਉਣਾ, ਕਿਉਂਕਿ ਮੈਂ ਜਿੱਥੇ ਵੀ ਗੱਲ ਕਰਦਾ ਜੀ, ਦੋ ਇਸ ਕਲੋਨੀ ਦੀ ਗੱਲ ਕਰਦੇ ਹਾਂ, ਹਰ ਇੱਕ ਬੰਦੇ ਦੇ ਦਿਲ ਵਿੱਚ ਇੱਕ ਤਾਂਘ ਜਾਗਦੀ ਹੈ ਜੀ ਕਿ ਅਸੀਂ ਵੀ ਇੱਦਾਂ ਦਾ ਕੁਛ ਕਰੀਏ। ਅਤੇ ਇੱਥੇ ਫਿਰ ਆਪਣੇ ਜਿੱਦਾਂ ਸਾਰਾ ਕੁਛ ਪੰਜਾਬੀ ਹੈ, ਸਕੂਲ ਵੀ ਹੈਗਾ ਬੱਚਿਆਂ ਦਾ ਪੰਜਾਬੀ, ਵੈਸੇ ਲਾਉਂਦੇ ਕਲਾਸਾਂ ਪੰਜਾਬੀ ਦੀਆਂ ਲੱਗਦੀਆਂ ਨੇ ਆਪਣੇ ਤੌਰ ਦੇ ਉੱਤੇ, ਜਿਵੇਂ ਤੁਸੀਂ ਗੱਲ ਕੀਤੀ ਹੈ ਨਾ, ਅਜੇ ਵੀ ਤੁਸੀਂ ਇਹ ਦੇਖੋਗੇ ਕਿ ਇੱਥੇ ਜਿੰਨੇ ਵੀ ਸੰਗੀ ਖੜੇ ਨੇ, ਐਵਰੇਜ ਹੈ ਹਿਊਸਟਨ, ਜਿੰਨੀ ਵੀ ਸੰਗਤ ਆਉਂਦੀ, ਹਰ ਕੋਈ ਕਹਿੰਦਾ ਕਿ ਬਾਬਾ ਜੀ ਬ੍ਰਹਮ ਗਿਆਨੀ ਜੀ, ਬਾਬਾ ਜੀ ਆਪ ਨਿਰੰਕਾਰ, ਬਿਲਕੁਲ ਜਾ ਕੇ ਮੱਥੇ ਟੇਕਦੇ ਆ ਇਹਦੇ 'ਚ। ਪਰ ਬੜੀ ਹੈਰਾਨਗੀ ਦੀ ਗੱਲ ਤੁਸੀਂ ਮੰਨੋਗੇ ਕਿ ਅਜੇ ਵੀ 3-4 ਲਾਟ ਖਾਲੀ ਪਏ ਨੇ ਐਡੀ ਵਧੀਆ ਕਾਲੋਨੀ 'ਚ। ਉਹਦਾ ਇਹ ਹੁੰਦਾ ਕਿ ਜਿਨ੍ਹਾਂ ਦੇ ਭਾਗਾਂ ਵਿੱਚ ਹੈ ਉਹਨਾਂ ਨੇ ਹੀ ਇੱਥੋਂ ਦੀਆਂ ਟੂਟੀਆਂ ਦਾ ਪਾਣੀ ਪੀਣਾ ਜੀ, ਵੀ ਆਪਣਾ ਉਪਰਾਲਾ ਕਰਕੇ ਕੁਛ ਨਹੀਂ ਹੁੰਦਾ। ਮੈਂ ਵੀ ਕਹਾਂਗਾ ਕਿ ਜਿੰਨਿਆਂ ਨੇ ਘਰ ਬਣਾਏ ਨੇ ਉਹਨਾਂ ਦੇ ਉੱਤੇ ਅਪਾਰ ਬਖਸ਼ਿਸ਼ ਹੈ ਮਹਾਰਾਜ ਦੀ, ਕਿ ਜਦੋਂ ਉਹਨਾਂ ਨੇ ਸਾਹਮਣੇ ਇੱਕ ਹੈਗੇ ਆ 40 ਏਕੜ ਜੀ, ਅਤੇ ਮਹਾਂਪੁਰਖਾਂ ਨੇ ਵਚਨ ਕੀਤਾ ਸੀ ਸਾਰੀ ਲੈ ਲਓ। ਅੱਛਾ ਜੀ, ਠੀਕ ਹੈ ਨਾ। ਉਹ ਅੱਗੋਂ ਫਿਰ ਮਤਲਬ ਮੰਨਣ ਵਾਲਿਆਂ ਦੀ ਗੱਲ ਹੁੰਦੀ, ਕਈ ਵਾਰੀ ਨਹੀਂ ਜਾਂ ਮਾਇਆ ਪੈ ਜਾਂਦੀ ਹੈ। ਸੋ ਇਸ ਕਰਕੇ ਹੁਣ ਮੈਂ ਕਹਿੰਦਾ ਵੀ ਤੁਸੀਂ ਜੋ ਵਿਖਾਉਣਾ ਹੈ ਨਾ ਇਹ, ਉਹ ਮੈਂ ਇਹ ਬੇਨਤੀ ਕਰਾਂਗਾ ਵੀ ਹੋਰ ਵੀ ਜਿੱਥੇ ਵੀ ਕਿਤੇ ਪੰਜਾਬੀ ਵੱਸਦੇ ਨੇ ਨਾ, ਇਹ ਕੋਈ ਔਖਾ ਕੰਮ ਨਹੀਂ, ਜੇ ਉਪਰਾਲਾ ਕੀਤਾ ਜਾਵੇ ਜਗ੍ਹਾ ਇੱਕ ਜਗ੍ਹਾ 'ਤੇ ਅਸੀਂ ਇਕੱਠੇ ਰਹੀਏ ਨਾ, ਅਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਪੋਲੀਟੀਕਲ ਸਾਡੀ ਪਾਵਰ ਬਣੇਗੀ, ਉਹਦੇ ਨਾਲ ਸਾਡੇ ਆਉਣ ਵਾਲੇ ਬੱਚਿਆਂ ਨੂੰ ਸਹੂਲਤਾਂ ਮਿਲ, ਬਹੁਤ ਫਰਕ ਪੈ ਗਿਆ ਜੀ। ਜਿੱਦਾਂ ਹੁਣ ਕੈਨੇਡਾ ਦੇ ਵਿੱਚ ਹੈਗਾ ਜੀ, ਦੇਖੋ ਕਿੱਦਾਂ ਪੋਲੀਟੀਕਲੀ ਆਪਣੇ ਬੰਦੇ ਛਾਏ ਹੋਏ ਨੇ, ਅਮਰੀਕਾ 'ਚ ਹਜੇ ਉਹ ਰੁਝਾਨ ਘੱਟ ਹੈ ਜੀ, ਤੋ ਤਾਂ ਹੀ ਹੋਊਗਾ ਜੇ ਇੱਦਾਂ ਸਾਡਾ ਯੂਨਿਟੀ ਹੋਊਗੀ ਜੀ, ਏਕਾ ਹੋਊਗਾ, ਅਤੇ ਇਹ ਚਲੋ ਇੱਥੇ ਬੜਾ ਵਧੀਆ ਏਕਾ ਤੁਹਾਡਾ ਹੈਗਾ ਜੀ। ਅਤੇ ਵੋਟਾਂ
ਤੁਸੀਂ ਇਹ ਨਾ ਗਿਣੋ ਕਿ ਸਾਡੀ 500 ਵੋਟ ਹੈ ਜਿਹੜੀ ਪ੍ਰਾਇਮਰੀ ਇਲੈਕਸ਼ਨ ਹੁੰਦੀ ਹੈ ਨਾ, ਉਹਦੇ ਵਿੱਚ ਜਿਹੜਾ ਪੋਲੀਟੀਸ਼ੀਅਨ ਆ 200 250 500 ਵੋਟ ਦੇ ਫਰਕ ਨਾਲ ਜਿੱਤਦਾ ਤੇ ਉੱਥੋਂ ਹੀ ਉਹਦਾ ਕੈਰੀਅਰ ਸ਼ੁਰੂ ਹੁੰਦਾ। ਤੇ ਜਦੋਂ ਕਿਸੇ ਪੋਲੀਟੀਸ਼ੀਅਨ ਨੂੰ ਪਤਾ ਲੱਗ ਜਾਏ ਕਿ ਮੈਂ ਪ੍ਰਾਇਮਰੀ ਇਲੈਕਸ਼ਨ ਇਹਨਾਂ ਲੋਕਾਂ ਦੇ ਸਿਰ ਤੇ ਜਿੱਤਣੀ ਹੈ ਨਾ, ਉਹ ਫਿਰ ਤੁਹਾਡੇ ਅੱਗੇ ਪਿੱਛੇ ਗੇੜੇ ਕੱਢਦੇ ਆ। ਪੋਲੀਟੀਕਲ ਪਾਵਰ ਏਡੀ ਵੱਡੀ ਚੀਜ਼ ਆ। ਸੋ ਸਾਰੇ ਜਿੱਥੇ ਜਿੱਥੇ ਬੈਠੇ ਹੋ ਇੱਕ ਜਗ੍ਹਾ ਇਕੱਠੇ ਹੋਣ ਦੀ ਕੋਸ਼ਿਸ਼ ਕਰੋ, ਆਪਣਾ ਪਲੇਟਫਾਰਮ ਬਣਾਓ। ਆਲੇ ਬੱਚਿਆਂ ਦੇ ਫਿਊਚਰ ਲਈ ਸਾਨੂੰ ਫਿਰ ਸਿਫਾਰਿਸ਼ਾਂ ਲੱਭਣ ਦੀ ਲੋੜ ਨਹੀਂ, ਆਪਣੇ ਆਪ ਹੀ ਸਾਡੇ ਬੱਚਿਆਂ ਦੇ ਕੰਮ ਕਰਨੇ। ਇਹ ਬੜਾ ਵੱਡਾ ਸੁਨੇਹਾ ਜੀ ਪੂਰੀ ਦੁਨੀਆ ਵਿੱਚ ਬੈਠੇ ਪੰਜਾਬੀਆਂ ਵਾਸਤੇ ਵੀ। ਇਦਾਂ ਦੀ ਅਗਰ ਯੂਨਿਟੀ ਹੋਊਗੀ ਜੀ, ਕੋਈ ਦੁਨੀਆ ਦੀ ਤਾਕਤ ਜਿਹੜੀ ਆ ਪੰਜਾਬੀਆਂ ਨੂੰ ਨਹੀਂ ਹਿਲਾ ਸਕਦੀ। ਨਹੀਂ ਤਾਂ ਅਦਰਵਾਈਜ਼ ਤਾਂ ਪੰਜਾਬੀ ਆਪੋ ਆਪਣੇ ਹੈਗੇ ਜੀ। ਅਸੀਂ ਮੈਂ ਗਿਆ ਇੱਕ ਸ਼ਹਿਰ ਦੇ ਵਿੱਚ, ਮੇਰੀ ਡਿਊਟੀ ਲੱਗ ਗਈ ਜੀ ਉੱਥੇ। ਉਹ ਕਹਿੰਦੇ ਜੀ ਉਹ ਤੁਹਾਨੂੰ ਗੁਰੂ ਘਰ ਘੁਮਾ ਲਈਏ। ਇੱਕ ਇਹ ਲੈ ਕੇ ਜੀ ਗੁਰੂ ਘਰ ਨਿਊਯਾਰਕ ਦੀ ਗੱਲ ਕਰਦਾ ਜੀ, ਇਹ ਲਬਾਣਿਆਂ ਦਾ ਗੁਰੂ ਘਰ ਹੈ ਜੀ ਕਹਿੰਦੇ। ਦੂਸਰਾ ਜੀ ਇਹ 118 ਦਾ, 109 ਦਾ, ਅਤੇ ਇੱਕ ਹੋਰ ਲੈ ਗਏ ਜੀ ਕਿਤੇ। ਮੈਂ ਕਿਹਾ ਇਹ ਕਹਿੰਦੇ ਜੀ ਪਿਛਲੇ ਸਾਲ ਪ੍ਰਧਾਨ ਲੜ ਪਏ ਸੀ, ਦੂਜੇ ਪ੍ਰਧਾਨ ਨੇ ਆਪਣਾ ਖੋਲ ਲਿਆ। ਇਹੋ ਜਿਹਾ ਕੰਮ ਨਹੀਂ ਚਾਹੀਦਾ ਜੀ। ਪਰ ਸਾਡੇ ਤਾਂ ਬਾਬਾ ਜੀ ਜਿਹਨੂੰ ਪ੍ਰਧਾਨ ਬਣਾ ਦਿੰਦੇ ਹਨ ਜੀ ਇੱਕ ਵਾਰੀ, ਉਹਨੂੰ ਕਹਿੰਦੇ ਵੀ ਜਦ ਤਾਂ ਇਹ ਮਰ ਜੂਗਾ ਤੇ ਜਾਂ ਕੁਝ ਹੋ ਜਾਏ ਸੰਗਤ ਕੱਢ ਦੇਵੇ, ਅਸੀਂ ਉਹ ਨਹੀਂ ਹਿਲਾਉਂਦੇ ਆਪਣੇ ਜਿੱਦਾਂ ਮਰਜ਼ੀ ਹੋਵੇ। ਬਹੁਤ ਇੱਕ ਗੱਲ ਮੈਂ ਤੁਹਾਨੂੰ ਦੱਸਣੀ ਚਾਹੁੰਦਾ ਇਸ ਕਾਲਨੀ ਦੀ, ਬਾਬਾ ਜੀ ਦੀ ਬਖਸ਼ਿਸ਼ ਦੀ, ਕਿ ਸਾਡੇ ਗੁਰੂ ਘਰਾਂ ਜਦੋਂ ਅਖੰਡ ਪਾਠ ਸਾਹਿਬ ਜਾਂ ਸਹਿਜ ਪਾਠ ਸਾਹਿਬ ਰਖਾਉਂਦੇ ਆ, ਅਸੀਂ ਕਿਸੇ ਨੂੰ ਕਿਰਾਏ ਤੇ ਪਾਠੀ ਨਹੀਂ ਬੁਲਾਉਂਦੇ। ਅੱਛਾ ਜੀ। ਤੇ ਸਾਡੇ ਸਾਰੇ ਬੱਚੇ ਬੀਬੀਆਂ ਸਾਰੇ ਰਲ ਕੇ ਪਾਠ ਕਰਦੇ ਆ। ਵਾਹ ਜੀ। ਤੇ ਸਾਡੇ ਬੱਚੇ ਹੀ ਆਰਤੀ ਕਰ ਲੈਂਦੇ ਨੇ, ਕੀਰਤਨ ਵੀ ਕਰ ਲੈਂਦੇ ਨੇ, ਆ ਸਾਰੇ ਨਿੱਕੇ ਨਿੱਕੇ ਬੱਚੇ ਤਬਲਾ ਸਾਰਾ ਰੋਜ਼ਾਨਾ ਜਾ ਕੇ ਗੁਰੂ ਘਰ ਆਪਣਾ ਵਜਾਉਂਦੇ ਆ ਜੀ। ਇਹ ਜੀ ਚਲੋ ਬੜੀ ਵੱਡੀ ਮਿਹਰ ਹੈ ਕਿ ਆਪਸ ਦੇ ਵਿੱਚ ਸਾਰੇ ਰਲ ਮਿਲ ਕੇ ਰੌਲਾ ਲਾ ਕੇ ਤੇ ਆਪਣਾ ਮਿਲਨ ਆਪਣਾ ਬਾਣੀ ਦਾ। ਚਲੋ ਜੀ, ਪਰਮਾਤਮਾ ਇਸੇ ਤਰ੍ਹਾਂ ਬਖਸ਼ਿਸ਼ ਬਣਾਈ ਰੱਖਣ ਜੀ। ਚੜ੍ਹਦੀ ਕਲਾ ਰੱਖਣ, ਇੱਕ ਜਕਾਰਾ ਛੱਡ ਦਿਓ, ਬੱਚਿਆਂ ਨਾਲ ਗੱਲ ਕਰਦੇ ਹਾਂ ਜੀ। ਜਕਾਰਾ ਛੱਡੋ ਜੀ ਇੱਕ। ਬੋਲੇ ਸੋਨਿਹਾਲ ਸ੍ਰੀ ਅਕਾਲ। ਸੱਤਵੀਂ 'ਚ ਕਿੰਨੇ ਸਾਲ ਹੋ ਗਏ? ਅੱਛਾ, ਇੱਕੋ ਸਾਲ ਹੀ। ਮੈਂ ਨਹੀਂ, ਮੈਂ ਸੱਤਵੀਂ 7 ਸਾਲ ਲਾਏ ਸੀ ਨਾ, ਮੈਂ ਤਾਂ ਅੱਛਾ ਤੂੰ ਵੀ ਲਾਇਆ ਹੋਣਾ। ਹਾਂਜੀ, ਪਹਿਲਾਂ ਇੱਧਰ ਗੱਲ ਕਰਦੇ ਜੀ, ਬੱਚਿਆਂ ਨਾਲ ਵੀ ਜ਼ਰੂਰੀ ਹੈ ਜੀ। ਬੱਚੇ ਕਹਿੰਦੇ ਜੀ ਸਾਡੇ ਦੇਸ਼ ਦਾ ਭਵਿੱਖ ਨੇ। ਵੈਸੇ ਵੀ ਬੱਚੇ ਕਹਿੰਦੇ ਭਗਵਾਨ ਦਾ ਰੂਪ ਹੁੰਦੇ, ਨਾ ਭਗਵਾਨ ਦੀ ਮੋੜ ਸਕਦੇ ਨਾ ਬੱਚਿਆਂ ਦੀ ਮੋੜ ਸਕਦੇ ਜੀ। ਕੀ ਨਾਮ ਹੈ? ਹਰਮਨਜੀਤ ਸਿੰਘ। ਹਰਮਨਜੀਤ ਸਿੰਘ ਕਿਹੜੀ ਕਲਾਸ 'ਚ ਪੜ੍ਹਨਾ? ਸੱਤਵੀਂ। ਕਿੰਨੇ ਸਾਲ ਹੋ ਗਏ? ਹੈਂ, ਹਾਂ ਨਹੀਂ, ਸੱਤਵੀਂ 'ਚ ਕਿੰਨੇ ਸਾਲ ਹੋ ਗਏ? ਅੱਛਾ, ਇੱਕੋ ਸਾਲ ਹੀ। ਮੈਂ ਨਹੀਂ, ਮੈਂ ਸੱਤਵੀਂ 7 ਸਾਲ ਲਾਏ ਸੀ ਨਾ, ਮੈਂ ਤਾਂ ਅੱਛਾ ਤੂੰ ਵੀ ਲਾਏ ਹੁਣ। ਅੱਛਾ, ਫਿਰ ਤੂੰ ਇੱਧਰ ਪੜਿਆ ਹੈ ਨਾ, ਅੰਗਰੇਜ਼ੀ ਤਾਂ ਵਧੀਆ ਆਉਂਦੀ ਹੋਣੀ ਹੈ। ਚਲੋ, ਸਵਾਲ ਇਹ ਆ ਤੁਹਾਡੇ ਵਾਸਤੇ ਕਿ ਜਿਹੜੀ ਵੱਡੀ ਜਿਹੜੀ ABC, ਛੋਟੀ ABC ਹੁੰਦੀ ਨਾ, ਪਤਾ ਪੰਜਾਬ 'ਚ ਜਿਹੜੀ ਛੋਟੀ ABC ਹੈ, ਵੱਡੀ ABC ਨੂੰ ਕਿੰਨੀ ਛੋਟੀ ਆ? ਨਹੀਂ, ਕਿੰਨੀ ਉਮਰ ਉਹਦੀ, ਕਿੰਨੀ ਘੱਟ ਛੋਟੀ ਹੈ ਪਤਾ ਨਹੀਂ। ABC ਆਉਂਦੀ ਉੱਧਰ? ਅੱਛਾ, ਅਤੇ ਚਲ ਉਹਨੂੰ ਦੋਨਾਂ ਨੂੰ ਰੱਖ ਕੇ ਨਾ ਦੇਖਿਓ ਕਿੰਨੀ ਕੁ ਛੋਟੀ ਹੈ। ਠੀਕ ਹੈ, ਆ ਜਾਓ ਬੇਟਾ। ਹਾਂ, ਤੁਸੀਂ ਆ ਜਾਓ ਅੱਗੇ। ਕੀ ਨਾਮ ਹੈ? ਇੰਦਰਵੀਰ। ਲੈ, ਆ ਤਾਂ ਇੱਦਾਂ ਲੱਗਦਾ ਜੀ ਜਿਵੇਂ ਸਤਿੰਦਰ ਸਰਤਾਜ ਕੱਟਾ ਤੋੜਿਆ ਹੁੰਦਾ ਨਾ, ਐਨ ਜਮਾਂ ਬਣਿਆ। ਗਾਉਣ ਸ਼ੌਕ ਹੈ? ਗਾਉਣ ਦਾ ਸ਼ੌਕ? ਗਾਉਣ ਦਾ ਹੈ ਜੀ ਮੇਰਾ ਸਾਥ। ਨਹੀਂ, ਗਾਉਣ ਦਾ, ਗਾਉਣ ਦਾ ਸ਼ੌਕ ਹੈ। ਕਿਹੜੀ ਕਲਾਸ 'ਚ ਪੜ੍ਹਦੇ ਹੋ? ਮੈਂ ਪੰਜਵੀਂ। ਅੱਛਾ, ਸੋਚ ਕੇ ਕਦੋਂ ਦੱਸਿਆ? ਅੱਛਾ ਚਲੋ, ਉਹ ਉਹਨੂੰ ਮੈਂ ਪੁੱਛਿਆ ਸੀਗਾ ਹਰਮਨ ਨੂੰ ਕਿ ਛੋਟੀ ABC ਵੱਡੀ ABC ਨੂੰ ਕਿੰਨੀ ਛੋਟੀ ਹੈ। ਚਲੋ ਤੁਸੀਂ ਦੱਸ ਦਿਓ, ਵੱਡੀ ABC ਛੋਟੀ ABC ਨੂੰ ਕਿੰਨੀ ਵੱਡੀ ਹੈ? ਕਿੰਨੇ ਵੱਡੀ? ਹਾਂ, ਚਲੋ ਤੁਸੀਂ ਜਾ ਕੇ ਨਾ ਆਪਣੀ ਕਿਤਾਬ ਦੇ ਵਿੱਚੋਂ ਦੋਨੋਂ ABC ਨੂੰ ਕੱਢ ਕੇ ਮੂਹਰੇ ਰੱਖ ਕੇ ਪੁੱਛੋ ਵੀ ਤੁਹਾਡੇ 'ਚੋਂ ਛੋਟੀ ਕਿਹੜੀ ਹੈ ਅਤੇ ਛੋਟੀ ਕਿੰਨੀ ਛੋਟੀ ਹੈ। ਮੈਂ ਨੰਬਰ ਨਹੀਂ ਕਰਿਆ ਸੀ। ਅੱਛਾ, ਨੰਬਰ ਨਹੀਂ ਕਰਿਆ? ਠੀਕ ਹੈ ਜੀ, ਠੀਕ ਹੈ ਜੀ, ਬਹੁਤ ਵਧੀਆ ਮਾਹੌਲ ਹੈ ਇੱਥੇ। ਅਤੇ ਹਾਂਜੀ, ਹੈਲੋ ਬੇਟਾ, ਸਤਿ ਸ਼੍ਰੀ ਅਕਾਲ। ਕੀ ਨਾਮ ਤੁਹਾਡਾ? ਕਿਰਨਵੀਰ। ਕਿਰਨਵੀਰ, ਤੁਸੀਂ ਕਿਹੜੀ ਕਲਾਸ 'ਚ ਪੜ੍ਹਦੇ ਹੋ? ਪੰਜਵੀਂ 'ਚ। ਵੈਰੀ ਗੁੱਡ, ਬਹੁਤ ਅੱਛਾ। ਅਤੇ ਇੱਥੇ ਵਧੀਆ ਲੱਗਦਾ ਮਾਹੌਲ ਇਸ ਕਲੋਨੀ ਦਾ? ਅਤੇ ਜੇ ਮੈਂ ਪੁਲਿਸ ਵਾਲੇ ਨੇ ਰਹਿਣਾ ਹੋਵੇ, ਰਹਿ ਲੈਂਦੇ ਨੇ, ਕੁੱਟ ਕੇ ਭਜਾ ਦੇਣਗੇ? ਰਹਿ ਲੈਂਦੇ, ਸ਼ਾਇਦ ਰਹਿ ਲੈਂਦੇ ਨੇ, ਹੈ ਨਾ ਜੀ। ਠੀਕ ਹੈ, ਠੀਕ ਹੈ, ਚਲੋ ਬਹੁਤ ਵਧੀਆ। ਤੁਸੀਂ, ਤੁਹਾਡਾ ਕੀ ਨਾਮ? ਹਰਸਿਮਰਤ। ਤੁਸੀਂ ਕਿਹੜੀ ਕਲਾਸ 'ਚੋਂ? ਠੀਕ ਹੈ, ਵਧੀਆ ਇੱਥੇ ਮਾਹੌਲ। ਕੀ ਤੁਸੀਂ ਕੀਰਤਨ ਕਰਦੇ ਕੋਈ ਤਬਲਾ ਵਗੈਰਾ ਵਜਾਉਂਦੇ? ਕੀ ਕੀਰਤਨ ਕਰਦੀ ਹਾਂ ਤੇ ਥੋੜਾ ਤਬਲਾ। ਛੋਟਾ ਛੋਟਾ ਤਬਲਾ? ਸ਼ਾਇਦ ਥੋੜਾ ਥੋੜਾ ਥੋੜਾ, ਮੈਂ ਕਿਹਾ ਸ਼ਾਇਦ ਛੋਟਾ ਤਬਲਾ ਇੰਨਾ ਕੁ ਰੱਖਿਆ ਕਿਤੇ ਉਹਨੂੰ ਵਜਾਉਂਦੇ। ਠੀਕ ਹੈ, ਤੁਸੀਂ ਆਪਣਾ ਨਾਂ ਦੱਸੋ ਬੇਟੇ? ਮੇਰਾ ਨਾਮ ਜਸਲੀਨ ਕੌਰ। ਜਸਲੀਨ, ਤੁਸੀਂ ਕਿਹੜੀ ਕਲਾਸ 'ਚੋਂ? ਛੇਵੀਂ 'ਚ। ਛੇਵੀਂ 'ਚ, ਵੈਰੀ ਗੁੱਡ। ਆ ਜਾਓ ਬੇਟਾ ਤੁਸੀਂ ਵੀ। ਵੈਰੀ ਗੁੱਡ, ਆਹ ਹੈ ਕਿਆ ਵਧੀਆ, ਕਿ ਵੈਰੀ ਨਾਈਸ, ਲੁਕਿੰਗ ਵੈਰੀ ਨਾਈਸ, ਬਹੁਤ ਸੋਹਣੇ। ਨਾਮ ਦੱਸ ਦਿਓ। ਰਾਜਦੀਪ ਕੌਰ। ਰਾਜਦੀਪ ਕੌਰ, ਤੁਹਾਨੂੰ ਪਤਾ ਛੋਟੀ ABC ਵੱਡੀ ABC ਨੂੰ ਕਿੰਨੀ ਛੋਟੀ ਹੈ ਪਤਾ? ABC ਵੱਡੀ ABC ਨਾਲੋਂ ਕਿੰਨੀ ਛੋਟੀ ਹੈ? ਉਮਰ 'ਚ ਛੋਟੀ ਹੈ ਨਾ ਉਹਨੂੰ?
ਚਲੋ ਕੋਈ ਨਹੀਂ ਕੋਈ ਨਹੀਂ। ਹਾਂਜੀ ਹਾਂਜੀ ਆਜੋ ਬੇਟਾ ਆਜੋ ਤੁਸੀਂ ਵੀ ਆਓ ਆਜੋ। ਵਾਹ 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 ਪੰਮੀ ਭਾਈ ਹੁਣ ਵੱਡਾ ਹੋ ਕੇ ਲੱਗਦਾ। ਵਾਹ ਜੀ ਵਾਹ ਬੱਚੇ ਬਹੁਤ ਵਧੀਆ ਜੀ। ਇੱਕ ਬੜੀ ਸਭ ਤੋਂ ਵੱਡੀ ਖੁਸ਼ੀ ਜਿਹੜੀ ਇੱਥੇ ਆ ਕੇ ਇਹ ਹੋਈ ਹੈ ਕਿ ਜਿਹੜੀ ਜਿਹੜਾ ਮਾਹੌਲ ਬਹੁਤ ਘੱਟ ਮਿਲਦਾ, ਈਵਨ ਪੰਜਾਬ ਦੇ ਵਿੱਚ ਵੀ ਨਹੀਂ ਮਿਲਦਾ ਜੀ ਇਹ ਮਾਹੌਲ ਬੱਚਿਆਂ ਦਾ ਪੰਜਾਬੀ ਵਾਲਾ ਇੰਨਾ ਸਾਬਤ ਸੂਰਤ। ਹਾਂਜੀ ਹਾਂਜੀ ਇੱਥੇ ਸਭ ਤੋਂ ਵੱਡੀ ਗੱਲ ਇਹ ਹੈ ਔਰ ਪੂਰੀ ਦੁਨੀਆ ਦੇ ਵਿੱਚ ਇੱਕ ਬੜੀ ਸਿਹਤ ਵਾਲੀ ਗੱਲ ਹੈ ਬੇਟੇ। ਸਰਾ ਨਾਮ ਦੱਸ ਦਿਓ ਆਪਣਾ। ਜੋਤ ਸਿੰਘ। ਅੱਛਾ ਜੀ ਕੁਛ ਸੁਣਾ ਜੀ ਦਿਓ ਕੁਛ। ਕੀ ਸੁਣਾਓਗੇ? ਹਾਂ ਕੁਛ ਸੁਣਾ ਦਿਓ ਕੁਝ ਵੀ। ਏਕ ਓਂਕਾਰ ਸਤ ਨਾਮ ਕਰਤਾ ਪੁਰਖ ਨਿਰਭਉ ਨਿਰਵੈਰੀ ਕਾਮ ਮੂਰਖ ਜੁਨੀ ਸਪੰਗ ਗੁਰ ਪ੍ਰਸਾਦ ਜਪ ਆਤ ਸਚ ਗਾਤ ਸਚ ਪੀ ਸਚ ਨਾਨਕੇ ਉਸੀ ਪੀ ਸਚ ਸੋਚੇ ਸੁਚ ਨਉ ਵਿਜੇ ਸੋਚੀ ਲਖਵਾਰ ਰੂਪੇ ਚੁਪ ਨਉ ਵਿਜੇ ਰਾਲ ਅਵਤਾਰ ਭੁਗਿਆ ਭੁਗ ਨਾ ਉਤਰੀ ਜੇ ਬੰਨਾ ਪੁਰੀਆਂ ਪਾਰ ਸਹਿਣ ਸਹਿਣ ਤੋਂ ਲੱਖ ਹੋਇਆ ਤਾਂ ਇੱਕ ਚੱਲੇ ਨਾਲ। ਨਾਮ ਤੁਹਾਡਾ? ਪਵਿੱਤਰ ਸਿੰਘ। ਹਾਂਜੀ ਪਵਿੱਤਰ ਸਿੰਘ ਜੀ ਕਿਤੇ ਕਿੰਨੇ ਦੇਰ ਪੰਜਾਬ ਜਾਂਦੇ ਰਹੇ ਨੇ? ਹਾਂਜੀ ਪੰਜਾਬ ਦਾ ਅਤੇ ਇੱਧਰਲੇ ਮਾਹੌਲ ਦਾ ਕੀ ਫਰਕ ਲੱਗਦਾ? ਅਸੀਂ ਆਪਾਂ ਇਸ ਕਲੋਨੀ ਦੀ ਅਗਰ ਗੱਲ ਕਰੀਏ ਜਿੰਨਾ ਵਧੀਆ ਇੱਥੇ ਮਾਹੌਲ ਹੈ ਪੰਜਾਬ 'ਚ ਇੱਦਾਂ ਦਾ ਮਾਹੌਲ ਮਿਲਦਾ ਕਿਤੇ ਦੇਖਣ? ਨਹੀਂ ਆਈ ਡੋਂਟ ਥਿੰਕ ਸੋ। ਆਈ ਮੀਨ ਹੁਣ ਜੇ ਆਪਾਂ ਜੇ ਓਕੇ ਜੇ ਆਪਾਂ ਹੁਣ ਇੱਥੇ ਆਏ ਹੋਏ ਹਾਂ ਆਪਾਂ ਕਿਤ ਕਿਉਂ ਆਏ ਇੱਥੇ ਰਾਈਟ? ਬਿਕਾਜ਼ ਇੱਥੇ ਸਾਰਾ ਕੁਛ ਬੈਟਰ ਆ, ਸਾਫ਼ ਆ ਜਗ੍ਹਾ ਸਾਰੀ, ਆਈ ਮੀਨ ਮੋਰ ਸੇਫ ਆ, ਸਾਰਾ ਕੁਛ ਇੱਥੇ ਵਧੀਆ। ਵੈਸੇ ਤਾਂ ਭਾਰਤ ਨੂੰ ਵੀ ਲੀਡਰਾਂ ਨੇ ਸਾਫ਼ ਕੀਤਾ ਪਿਆ, ਕੁਛ ਨਹੀਂ ਛੱਡਿਆ ਉਹਦੇ 'ਚ। ਕੀ ਨਾਮ ਆ? ਹਰਜੋਤ ਸਿੰਘ। ਹਰਜੋਤ ਸੁਣਾ ਦੇ ਕੁਛ ਦੇਖੀ ਜੋ ਕੁਛ ਵੀ ਸੁਣਾਓ। ਪੰਜਾਬੀ ਸੁਣਾਓ ਪੰਜਾਬੀ। ਪੈਸੇ ਦੇ ਦੇ ਮੈਨੂੰ ਫਿਰ। ਕਿੰਨੇ ਪੈਸੇ ਜੇਬ 'ਚ ਹੈ? ਨੀ ਲੈ ਮੰਮੀ ਡੈਡੀ ਕੋਲ ਲੈ ਕੇ ਦੇ ਦੇ। ਅੱਛਾ ਚਲੋ ਕੋਈ ਨਹੀਂ, ਥੈਂਕ ਯੂ ਥੈਂਕ ਯੂ। ਅੱਛਾ ਜੀ ਇੱਕ ਜਿਹੜਾ ਸਵਾਲ ਕੀਤਾ ਬੱਚੇ ਨੇ ਬਹੁਤ ਵਧੀਆ, ਇਹਨਾਂ ਨੇ ਸਵਾਲ ਜਿਹੜੀ ਗੱਲ ਕੀਤੀ ਆ, ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਕਿ ਇੱਧਰਲੇ ਮੁਲਕਾਂ ਨੂੰ ਜਿਹੜੇ ਭਜਦੇ ਹਾਂ ਅਸੀਂ ਅਜੇ ਵੀ ਜਹਾਜ਼ਾਂ ਦੇ ਮਗਰ ਲਟਕ ਕੇ ਆਉਣ ਤੱਕ ਤਿਆਰ ਨੇ ਲੋਕ, ਮੇਨ ਉਹਦਾ ਕਾਰਨ ਕੀ ਹੈ ਜੀ? ਮੇਨ ਕਾਰਨ ਤਾਂ ਸਭ ਤੋਂ ਵੱਡੀ ਗੱਲ ਤੁਹਾਨੂੰ ਪਤਾ ਹੀ ਆ ਵੀ ਉੱਥੋਂ ਦਾ ਜਿਹੜਾ ਮਾਹੌਲ ਆ, ਮਤਲਬ ਜਿਵੇਂ ਹੁਣ ਮੰਨ ਲਓ ਵੀ ਕੁੜੀਆਂ ਹੀ ਲਾ ਲਓ ਵੀ ਮਾਂ ਪਿਓ ਦੇ ਨਾਲ ਜਾਂਦੀਆਂ ਵੀ ਸੇਫ ਨਹੀਂ ਗੀਆਂ, ਸਕੂਲਾਂ ਕਾਲਜਾਂ 'ਚ ਵੀ ਸੇਫ ਨਹੀਂ ਗੀਆਂ, ਇੱਥੇ ਹੁਣ ਧੀਆਂ ਪੁੱਤ ਮਤਲਬ ਜਦੋਂ ਕੰਮਾਂ 'ਤੇ ਜਾਂਦੇ ਮਾਂ ਪਿਓ ਨੂੰ ਬੇਫਿਕਰੀ ਹੈਗੀ ਆ। ਦੂਜੀ ਗੱਲ ਆ ਜੋਬਾਂ ਦੀ ਆ, ਇੱਥੇ ਪੜ੍ਹਦੇ ਜਵਾਕ ਵੀ ਜੋਬ ਕਰੀ ਜਾਂਦੇ, ਉੱਥੇ ਪੜ੍ਹ ਕੇ ਡਿਗਰੀਆਂ ਲੈ ਕੇ ਵੀ ਜੋਬ ਨਹੀਂ ਮਿਲਦੀ ਗੀ। ਅਤੇ ਤੀਜੀ ਗੱਲ ਆ ਵੀ ਜਿਹੜਾ ਕੁਛ ਆਪਾਂ ਖਾਂਦੇ ਹਾਂ ਉਹ ਵੀ ਸਾਨੂੰ ਪਤਾ ਵੀ ਇਹਦੇ ਵਿੱਚ ਕੀ ਆ, ਜੋ ਵੀ ਖਾ ਪੀ ਰਹੇ ਹਾਂ ਸਾਨੂੰ ਉਹਦੀ ਕੁਆਲਿਟੀ 'ਤੇ ਪ੍ਰਾਊਡ ਤਾਂ ਹੈਗਾ ਵੀ ਕੋਈ ਈਟਿੰਗ ਸਮਥਿੰਗ ਸਾਰਾ ਕੁਛ ਇਹ ਹੈ ਜੀ। ਸਾਰੀ ਸਾਰਾ ਡਿਫਰੈਂਸ ਹੈਗਾ, ਜ਼ਮੀਨ ਅਸਮਾਨ ਦਾ ਡਿਫਰੈਂਸ ਆ, ਇਸ ਕਰਕੇ ਮਤਲਬ ਸਾਰੇ ਕਰਦੇ ਆ ਵੀ ਮਤਲਬ ਜਿਹੜੇ ਨਸ਼ਿਆਂ ਤੋਂ ਵੀ ਬਚੇ ਵੀ ਇੱਥੇ ਸਕੂਲਾਂ ਵਿੱਚ ਹੋਰ ਕਿਤੇ ਵੀ ਤੁਹਾਨੂੰ ਆਏ। ਬਹੁਤ ਬੁਰਾ ਹਾਲ ਹੈ ਜੀ, ਬਹੁਤ ਬੁਰਾ। ਇਹਦੇ ਕਾਰਨ ਸਾਰਾ ਹੈਗਾ ਜੀ ਰਾਜਨੀਤੀ। ਹਾਂਜੀ ਦੇਖੋ ਜੀ ਇੱਧਰ ਮੈਂ ਦੇਖਦਾ ਕੋਈ ਧਰਮ 'ਤੇ ਕੋਈ ਇਹ ਨਹੀਂ ਕਹਿੰਦਾ ਲੀਡਰ ਵੀ ਧਰਮ ਆਹ ਮੰਨੋ ਧਰਮ ਫਲਾ, ਉੱਥੇ ਧਰਮ ਦੇ ਵਿੱਚ ਰਾਜਨੀਤੀ ਨਹੀਂ ਹੈਗੀ, ਰਾਜਨੀਤੀ ਧਰਮ ਬਣ ਗਿਆ, ਸਾਰਾ ਕੰਮ ਖਰਾਬ। ਚਲੋ ਬੜੀ ਮਿਹਰਬਾਨੀ। ਇਸ ਦੇ ਵਿੱਚ ਸਭ ਤੋਂ ਜ਼ਿਆਦਾ ਕੰਟਰੀਬਿਊਸ਼ਨ ਤਾਂ ਮਹਾਂਪੁਰਸ਼ਾਂ ਦੀ ਹੈ ਜੀ, ਉਹਨਾਂ ਨੇ ਜਿਹੜੇ ਅਸੂਲ ਉਹਨਾਂ ਨੇ ਦਿੱਤੇ ਸਾਨੂੰ ਜ਼ਿੰਦਗੀ ਦੇ ਵਿੱਚ, ਅਤੇ ਫੋਕਸ ਜਿਹੜਾ ਹੈਗਾ ਵਾ ਉਹ ਪਰਸਨਲ ਨਹੀਂ ਹੈਗਾ, ਫੋਕਸ ਕਮਿਊਨਿਟੀ ਦੇ ਉੱਪਰ ਹੈਗਾ ਜੀ। ਔਰ ਉਹਦੇ ਕਰਕੇ ਕੀ ਹੈਗਾ ਕਿ ਆਪੋ ਤਾਪੀ ਨਹੀਂ ਪੈਂਦੀ ਗੀ, ਸਾਰੇ ਜਿਹੜੇ ਆ ਭੈਣਾਂ ਭਰਾਵਾਂ ਆਪੋ ਰਹਿੰਦੇ ਆ ਜੀ, ਇੱਕ ਦੂਜੇ ਦੇ ਦੁੱਖ ਸੁੱਖ 'ਚ ਸਾਥ ਦਿੰਦੇ ਆ। ਸਤਿ ਸ਼੍ਰੀ ਅਕਾਲ ਜੀ। ਹਾਂਜੀ ਇੱਧਰ ਆਪਾਂ ਵਿਆਹਾਂ ਵਾਲੇ ਕੀ ਮਾਹੌਲ ਹੁੰਦਾ ਇੱਧਰ ਪੰਜਾਬ 'ਚ ਹੁੰਦਾ, ਜਿੱਦਾਂ ਪਹਿਲਾਂ ਕਈ ਕਈ ਦਿਨ ਜਾਂਦੇ ਹੁੰਦੇ ਸੀਗੇ ਵਿਆਹਾਂ ਦੇ ਵਿੱਚ, ਅੱਜ ਕੱਲ੍ਹ ਕਿੱਦਾਂ ਇੱਧਰ ਕੀ ਮਾਹੌਲ ਹੁੰਦਾ? ਹੁਣ ਇੱਧਰ ਵੀ ਉਹੀ ਮਾਹੌਲ ਬਣਿਆ ਪਿਆ ਜੀ, ਦੋ ਦੋ ਹਫ਼ਤੇ ਚੱਲ ਜਾਂਦੇ ਆ ਵਿਆਹ, ਅਤੇ ਪੰਜਾਬ 'ਚ ਤਾਂ ਹੁਣ ਦੋ ਦੋ ਘੰਟਿਆਂ ਦੇ ਰਹਿ ਗਏ ਵਿਆਹ ਜੀ। ਹਾਂਜੀ ਉੱਥੇ ਦੋ ਦੋ ਘੰਟਿਆਂ ਦੇ ਰਹਿ ਗਏ, ਸਾਡੇ ਵੱਡੇ ਕੁੱਕ ਹੈਗੇ ਆ। ਅੱਛਾ ਜੀ ਬਣਾਉਣਾ ਆਉਂਦਾ? ਵਾਹ ਜੀ ਵਾਹ ਵਾਹ ਜੀ ਵਾਹ, ਫਿਰ ਅਸੀਂ ਬਣਾਉਂਦੇ ਹਾਂ। ਵਾਹ ਜੀ ਬਹੁਤ ਵਧੀਆ ਗੱਲ ਹੈ। ਅਤੇ ਵੈਸੇ ਪੰਜਾਬ ਦੀ ਗੱਲ ਕਰੀਏ ਨਾ ਜੀ, ਪੰਜਾਬ 'ਚ ਬੰਦਾ ਵਿਆਹ ਜਾਂਦਾ ਨਾ ਕਹਿੰਦਾ ਮੈਂ ਆਇਆ ਦੋ ਘੰਟੇ 'ਚ, ਸ਼ਗਨ ਪਾ ਕੇ ਆਇਆ ਜਿਵੇਂ ਡਾਕਖਾਨੇ ਚਿੱਠੀ ਪਾਉਣ ਚੱਲਿਆ ਹੁੰਦਾ, ਤਿੰਨ ਤਿੰਨ ਵਿਆਹ ਕੱਢ ਦਿੰਦੇ ਜੀ ਇੱਕ ਦਿਨ ਵਿੱਚ। ਹਾਂਜੀ ਹਾਂ ਵਿਆਹ ਕੱਢ ਦਿੰਦੇ ਜਾਂ, ਤੇ ਇਧਰ ਉਹ ਜਿੱਦਾਂ ਪਹਿਲਾ ਮਾਹੌਲ ਹੁੰਦਾ ਸੀ ਗਾਉਣ ਪਾਣੀ ਬੈਠਦਾ ਸੀ ਕਈ ਕਈ ਦਿਨ ਪਹਿਲਾਂ, ਤੇ ਉਹ ਜਿੱਦਾਂ ਸੁਹਾਗ ਹੁੰਦੇ ਸੀਗੇ ਕੁੜੀ ਦੇ ਵਿਆਹ ਤੇ ਮੁੰਡੇ ਦੇ ਵਿਆਹ ਤੇ ਘੋੜੀਆਂ, ਤੇ ਉਹ ਹੁਣ ਹੈਗਾ ਜਾਂ ਹੁਣ ਸਿਰਫ ਫਾਰਮੈਲਿਟੀ ਰਹਿ ਗਈ? ਇੱਧਰ ਤਾਂ ਹੈਗਾ ਜੀ, ਇੱਧਰ ਤਾਂ ਹੁਣ ਸਾਡੀ ਕਲੋਨੀ ਆ, ਅਸੀਂ ਵਿਆਹ ਹੁੰਦਾ ਪ੍ਰੋਗਰਾਮ ਦੇ ਜਾਗੋ ਕਰਦੇ ਪੂਰੀ ਕਲੋਨੀ ਦੇ ਉੱਤੋਂ ਦੀ ਆਉਂਦੀ ਆ ਜੀ। ਵਾਹ ਜੀ ਬਾਬਾ ਠੀਕ ਹੈ। ਤੇ ਭੈਣ ਜੀ ਇੱਧਰ ਚੁਗਲੀਆਂ ਚਗਲੀਆਂ ਦਾ ਕੀ ਮਾਹੌਲ ਆ ਬਾਹਰਲੇ ਮੁਲਕਾਂ 'ਚ? ਰਾਤ ਨੂੰ ਜੋ ਵਾਕ ਕਰਦੇ ਫਿਰ ਇੱਕ ਦੂਜੇ ਨੂੰ ਦੇਖ ਕੇ ਥੋੜੀ ਚੁਗਲੀਆਂ ਵੀ ਕਰ ਲਈਦੀਆਂ ਨੇ? ਨਹੀਂ ਜਿਹੜੀ ਜਿਹੜੇ ਚੁਗਲੀਆਂ ਮਾੜੀਆਂ ਨਹੀਂ ਕਰਦੇ, ਚੰਗੀਆਂ ਕੌਣ ਤੇਜ਼ ਜਾ ਰਿਹਾ ਕੌਣ ਹੌਲੀ ਜਾ ਰਿਹਾ। ਅੱਛਾ ਜੀ ਕਰੀਏ ਨਾ ਕਰੀਏ ਠੀਕ, ਉਹ ਮੇਰੇ ਖਿਆਲ ਨੂੰਹਾਂ ਸੱਸਾਂ ਵਾਲੀਆਂ ਚੁਗਲੀਆਂ ਤਾਂ ਪੁਰਾਣੀਆਂ ਹੋ ਗਈਆਂ ਜੀ, ਉਹ ਬਿਲਕੁਲ ਨਹੀਂ ਹੈਗਾ, ਸਾਰੇ ਬੜੇ ਪਿਆਰ ਨਾਲ ਰਹਿ ਰਹੇ ਆ। ਨਹੀਂ ਇਹ ਤਾਂ ਬੜੀ ਵਧੀਆ ਗੱਲ ਹੈ ਜੀ, ਇੱਥੇ ਤਾਂ ਬਹੁਤ ਵਧੀਆ ਗੱਲ ਹੈ, ਬਹੁਤ ਵਧੀਆ ਮਾਹੌਲ ਹੈ। ਔਰ ਗੱਲ ਜਦੋਂ ਅਗਰ ਅਸੀਂ ਚੁਗਲੀਆਂ ਦੀ ਗੱਲ ਕਰੀਏ ਜਾਂ ਵੈਸੇ ਗੱਲਬਾਤ ਦੀ ਕਰੀਏ ਤਾਂ ਇੱਧਰ ਚੰਗੀ ਗੱਲ ਹੀ ਹੁੰਦੀ ਹੋਊਗੀ ਜਿਹੋ ਜਿਹਾ ਇੱਥੇ ਮਾਹੌਲ ਹੈਗਾ। ਬਹੁਤ ਰਲ ਕੇ ਰਹਿ ਰਹੇ ਸਾਰੇ ਪਰਿਵਾਰ, ਫੈਮਿਲੀ ਵਾਂਗੂ ਰਹਿ ਰਹੇ ਆ। ਚਲੋ ਜੀ ਪ੍ਰੋਗਰਾਮ ਬਿਲਕੁਲ ਇਕੱਠੇ ਰਹਿੰਦੇ ਆ ਸਾਰੇ ਪ੍ਰੋਗਰਾਮ। ਚਲੋ ਜੀ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਜੀ ਸਭ ਨੂੰ। ਸਤਿ ਸ਼੍ਰੀ ਅਕਾਲ ਜੀ। ਟੀਚਰ ਇੰਡੀਆ ਤੋਂ ਸੀਗੇ ਜੀ?
ਤੇ ਕੰਨ ਕੁੰਨ ਤਾਂ ਨਹੀਂ ਫੜਾਉਂਦੇ ਸੀ ਇੰਡੀਆ ਨਿਆਣਿਆਂ ਦੇ? ਸਾਰਾ ਕੁਝ ਕਰ ਲਈਦਾ ਸੀ ਆਉਂਦਾ ਜੀ। ਅੱਛਾ, ਜੇ ਬੱਚਾ ਭਵਿੱਖ ਬਣਾਉਣਾ ਹੋਵੇ ਤਾਂ ਫਿਰ ਕਰਨਾ ਪੈਂਦਾ ਜੀ। ਤੇ ਹਾਂਜੀ ਨਹੀਂ, ਪਹਿਲਾਂ ਦੇਖੋ ਜੀ, ਪਹਿਲਾਂ ਅਗਰ ਅਸੀਂ ਟੀਚਿੰਗ ਲਾਈਨ ਦੀ ਗੱਲ ਕਰੀਏ ਤੇ ਪਹਿਲਾਂ ਬੱਚੇ ਬੜਾ ਸਤਿਕਾਰ ਕਰਦੇ ਸੀ ਟੀਚਰਾਂ ਦਾ। ਬੇਸ਼ੱਕ ਟੀਚਰ ਉਹਨਾਂ ਨੂੰ ਡਾਂਟਦੇ ਵੀ ਸੀ, ਬੇਸ਼ੱਕ ਕਈ ਵਾਰੀ ਮਾਰਦੇ ਵੀ ਸੀਗੇ, ਪਰ ਫਿਰ ਵੀ ਸਤਿਕਾਰ ਕਰਦੇ ਸੀ। ਅੱਜ ਕੱਲ੍ਹ ਉਹ ਰਿਸ਼ਤਾ ਕਿਉਂ ਨਹੀਂ ਹੈਗਾ ਬੱਚਿਆਂ ਦੇ ਟੀਚਰਾਂ 'ਚ? ਵੈਸੇ ਮੈਂ ਦੇਖਿਆ ਜੀ, ਮੈਂ ਉਸ ਸਕੂਲ ਦੇ ਵਿੱਚ 30 ਸਾਲ ਸਰਵਿਸ ਕੀਤੀ ਹੈ ਐਜ਼ ਏ ਪ੍ਰਿੰਸੀਪਲ। ਹਾਂਜੀ, ਪਰ ਮੈਂ ਦੇਖਿਆ ਵੀ ਬੱਚੇ, ਮੇਰਾ ਟੀਚਰ ਤੇ ਬੱਚੇ ਬਹੁਤ ਸਤਿਕਾਰ ਕਰਦੇ ਸੀਗੇ। ਪਤਾ ਨਹੀਂ ਤਾਂ ਵੀ ਮੈਂ ਉਹਨਾਂ ਦਾ ਭਵਿੱਖ ਬਣਾਉਣ ਤੇ ਪੂਰਾ ਆਪਣਾ ਜ਼ੋਰ ਲਾਇਆ ਹੋਇਆ। ਹੁਣ ਨਹੀਂ ਕਰਦੇ ਜੀ, ਹੁਣ ਨਹੀਂ ਕਰਦੇ ਜੀ। ਹੁਣ ਚਲੋ ਵੱਖਰੀ ਗੱਲ ਹੋਊਗੀ, ਪਰ ਮੈਂ ਆਪਣਾ ਤਨੋਂ ਮਨ ਉਹਨਾਂ ਦੀ ਸੇਵਾ ਬਹੁਤ ਕਰਦੀ ਸੀ ਬੱਚਿਆਂ। ਬੇਟਾ ਯੂ ਨੋ ਕੰਨ ਫੜਾਉਣਾ ਨਹੀਂ, ਮੁਰਗਾ ਬਣਾਉਣਾ। ਯੂ ਨੋ ਟੀਚਰ ਮੁਰਗਾ ਬਣਾਏਗਾ ਟਾਂਗੋ ਕੇ ਨੀਚੇ ਸੇ? ਇਹ ਮੇਰੀ ਪੋਤੀ ਆ ਜੀ, ਇਹਨੇ ਮੁਰਗੇ ਬਣਦੇ ਦੇਖੇ ਹੋਏ। ਮੁਰਗੇ ਬਣਦੇ ਦੇਖੇ ਨਾ ਜੀ, ਮੈਂ ਵੀ ਜਦੋਂ ਸਕੂਲੇ ਪੜ੍ਹਦਾ ਸੀ ਨਿੱਕਾ ਜਿਹਾ ਹੁੰਦਾ ਸੀਗਾ ਜੀ, ਤੇ ਮੈਨੂੰ ਵੀ ਕੰਮ ਨਹੀਂ ਕੀਤਾ ਤੇ ਮਾਸਟਰ ਕਹਿੰਦਾ ਮੁਰਗਾ ਬਣ, ਮਰ ਗਿਆ ਕਹਿੰਦਾ ਹੋਰ ਉੱਚਾ ਬਾਹੋ। ਫਿਰ ਨਾਲ ਦੇ ਮੁੰਡੇ ਨੂੰ ਕਹਿੰਦਾ ਇਹਦੇ ਪਿੱਠ ਦੇ ਉੱਪਰ ਇੱਕ ਇੱਟ ਰੱਖ, ਫਿਰ ਮੈਨੂੰ ਕਹਿੰਦਾ ਹੋਰ ਉੱਚਾ ਹੋ, ਫਿਰ ਕਹਿੰਦਾ ਪਿੱਠ ਰੱਖ। ਹਾਂਜੀ, ਦੋ ਤਿੰਨ ਜਦੋਂ ਇੱਟਾਂ ਰੱਖੀਆਂ, ਮੈਂ ਕਿਹਾ ਮਾਸਟਰ ਜੀ ਇੱਥੇ ਕਮਰਾ ਪਾਉਣਾ ਤੁਸੀਂ, ਇੰਨੀਆਂ ਇੱਟਾਂ ਰਖਾਈ ਜਾਂਦੇ ਹੋ। ਸੋ ਇਹ ਟੀਚਰ ਇੱਦਾਂ ਦਾ ਮਾਹੌਲ ਹੁੰਦਾ ਸੀ ਪਹਿਲਾਂ ਬੱਚਿਆਂ ਦਾ। ਜੀ ਜੀ, ਪਹਿਲਾਂ ਤਾਂ ਜੀ ਬਹੁਤ ਬਹੁਤ ਤੁਹਾਨੂੰ ਮੁਬਾਰਕਬਾਦ ਹੀ ਮੈਂ ਕਹਿੰਦਾ ਜੀ। ਪੰਜਾਬ ਪੁਲਿਸ ਕਦੇ ਇੱਦਾਂ ਦੇ ਮੂੰਹ ਨਿਕਲਦਾ ਨਹੀਂ ਹੁੰਦਾ, ਪਰ ਇੱਥੇ ਮਾਹੌਲ ਦੇਖ ਕੇ ਇੱਕ ਤਾਂ ਮੇਰਾ ਜਮਾਂ ਹੀ ਸੱਚੀ ਪੈਸੇ ਲੈਣ ਨੂੰ ਦਿਲ ਹੀ ਨਹੀਂ ਕਰਦਾ। ਮੈਂ ਪਹਿਲਾਂ ਭੱਜ ਲਿਆ ਡਰ ਕੇ। ਨਹੀਂ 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 ਜੀ, ਅੱਜ ਤਾਂ ਮੈਂ, ਅੱਜ ਤਾਂ ਮੇਰੇ ਕੋਲ ਹੈ ਨਹੀਂ ਤਾਂ ਗੱਲ ਕਰੋ, ਮੈਂ ਕੁਛ ਨਾ ਕੁਛ ਪੱਲਿਓ ਦੇ ਜਾਂਦਾ। ਮੈਂ ਉਹ ਵੈਸੇ ਪੁਲਿਸ ਦੀ ਜੇ ਵਨ ਵੇ ਹੁੰਦੀ ਹੈ ਜੀ, ਚਿਰਾ ਪੂੰਜੀ ਦੇ ਬਦਲਾ ਵਾਂਗੂ ਆ ਸਕਦੇ ਆ ਬਦਲ ਵਾਪਸ। ਅੱਛਾ ਚਲੋ, ਇਹ ਗੱਲਾਂ ਤੁਸੀਂ ਮੈਨੂੰ ਦੱਸੋ ਵੀ ਇਹਦਾ ਵਧੀਆ ਮਾਹੌਲ ਜਿਹੜਾ ਇੰਨਾ ਸਾਡੀ ਦੁਨੀਆ ਦੇ ਵਿੱਚ, ਹੋਰ ਜਿਹੜੇ ਬੈਠੇ ਆਸਟ੍ਰੇਲੀਆ, ਨਿਊਜ਼ੀਲੈਂਡ, ਇੰਡੀਆ ਚਾਹੇ ਇੰਗਲੈਂਡ, ਕਿਤੇ ਵੀ ਬੈਠੇ ਨੇ ਪੰਜਾਬੀ, ਇਹੋ ਜਿਹਾ ਮਾਹੌਲ ਇੱਥੇ ਵਰਗਾ ਬਣਾਉਣ ਵਾਸਤੇ ਸਾਨੂੰ ਪੰਜਾਬੀਆਂ ਨੂੰ ਕੀ ਕਰਨਾ ਚਾਹੀਦਾ? ਇੱਕ ਤਾਂ ਜੀ ਜਿਹੜੇ ਜ਼ਿਆਦਾ ਰੌਲਾ ਕਿਤੇ ਵੀ ਚਲ ਜਾਓ, ਕਿਤੇ ਵੀ ਜਾਂਦੇ, ਜ਼ਿਆਦਾ ਰੌਲਾ ਹੈਗਾ ਪ੍ਰਧਾਨਗੀ ਦਾ। ਹਾਂਜੀ, ਇੱਥੇ ਮੇਰੇ ਤਾਂ ਬਚਾਅ ਹਜੇ ਪਰਮਾਤਮਾ ਦੀ ਕਿਰਪਾ, ਪੂਰਾ ਬਚਾਅ। ਇੱਦਾਂ ਦਾ ਮਾਹੌਲ ਕਿਵੇਂ ਰੱਖ ਸਕਦੇ ਪੂਰੀ ਦੁਨੀਆ 'ਚ? ਮੇਰੇ ਖਿਆਲ 'ਚ ਇਸ ਦੇ ਵਿੱਚ ਸਭ ਤੋਂ ਜ਼ਿਆਦਾ ਕੰਟਰੀਬਿਊਸ਼ਨ ਤਾਂ ਮਹਾਂਪੁਰਸ਼ਾਂ ਦੀ ਆ ਜੀ, ਉਹਨਾਂ ਨੇ ਜਿਹੜੇ ਅਸੂਲ ਉਹਨਾਂ ਨੇ ਦਿੱਤੇ ਸਾਨੂੰ ਜ਼ਿੰਦਗੀ ਦੇ ਵਿੱਚ, ਅਤੇ ਫੋਕਸ ਜਿਹੜਾ ਹੈਗਾ ਵਾ ਉਹ ਪਰਸਨਲ ਨਹੀਂ ਹੈਗਾ, ਫੋਕਸ ਕਮਿਊਨਿਟੀ ਦੇ ਉੱਪਰ ਹੈਗਾ ਜੀ। ਔਰ ਉਹਦੇ ਕਰਕੇ ਕੀ ਹੈਗਾ ਕਿ ਆਪੋ ਤਾਪੀ ਨਹੀਂ ਪੈਂਦੀ ਗੀ, ਸਾਰੇ ਜਿਹੜੇ ਆ ਭੈਣਾਂ ਭਰਾਵਾਂ ਵਾਂਗੂ ਰਹਿੰਦੇ ਆ ਜੀ, ਇੱਕ ਦੂਜੇ ਦੇ ਦੁੱਖ ਸੁੱਖ 'ਚ ਸਾਥ ਦਿੰਦੇ ਆ, ਔਰ ਮਹਾਰਾਜ ਦਾ ਨਾਂ ਵੀ ਜਪਦੇ ਆ। ਉਹ ਜਿਹੜੀ ਬਾਣੀ ਹੈਗੀ ਆ ਉਹ ਫਿਰ ਅੰਦਰ ਸੰਸਕਾਰ ਉੱਦਾਂ ਦੇ ਬਣਾ ਦਿੰਦੀ ਆ ਬੰਦੇ ਦੇ ਕਿ ਉਸ ਤਰ੍ਹਾਂ ਦੀ ਲੜਾਈ ਭੇਟ ਜਾਂ ਉਸ ਤਰ੍ਹਾਂ ਦਾ ਵਿਤਕਰਾ ਜਿਹੜਾ ਹੈਗਾ ਉਹ ਮਨਾਂ 'ਚ ਆਉਂਦਾ ਨਹੀਂ ਜੀ। ਸਭ ਤੋਂ ਵੱਡੀ, ਅਸੀਂ ਵੈਸੇ ਦੋ ਘਰ ਆ ਸਾਡੇ, ਕਿੱਥੇ ਰਹਿੰਦੇ ਹਾਂ, ਇੱਕ ਕਾਲਜ ਸਟੇਸ਼ਨ ਟਾਊਨ ਹੈਗਾ, ਉੱਥੇ ਮੇਰੀ ਜੋਬ ਆ, ਉੱਥੇ ਰਹਿੰਦੇ ਹਾਂ। ਅੱਛਾ ਜੀ, ਅਸੀਂ ਉੱਥੇ ਪੂਰੇ ਅਮੈਰੀਕਨ ਇਨਵਾਇਰਮੈਂਟ 'ਚ ਰਹਿੰਦੇ ਹਾਂ, ਇੱਥੇ ਪੂਰੇ ਪੰਜਾਬੀ, ਦਿਲ ਇੱਥੇ ਹੀ ਆ ਕੇ ਲੱਗਦਾ। ਵਾਹ ਜੀ ਵਾਹ ਵਾਹ ਜੀ, ਉੱਥੇ ਰਹਿੰਦੇ ਹਾਂ, ਉੱਥੇ ਗੋਰਿਆਂ ਦਾ ਹਿਸਾਬ ਹੈ, ਗੁਆਂਢੀ ਦਾ ਨਹੀਂ, ਗੁਆਂਢੀ ਨੂੰ ਪਤਾ ਕੌਣ ਕਿੱਥੇ ਰਹਿੰਦਾ। ਇੱਥੇ ਆ ਕੇ ਸਾਨੂੰ ਆਪਣੇ ਭਰਾਵਾਂ ਵਾਕੇ ਸਾਰੇ ਭੈਣਾਂ ਵਰਗੇ ਲੱਗਦੇ ਆ। ਸ਼ਾਮ ਨੂੰ ਸੈਰ ਕਰਨ ਨਿਕਲ ਜਾਓ, ਬੱਚੇ ਕੇਸ ਖਿਲਾਰ ਕੇ ਤੁਰਦੇ ਫਿਰਨ, ਕੁਰਤੇ ਪਜਾਮੇ 'ਚ ਆਪਣਾ ਆਰਾਮ ਨਾਲ ਜਿੱਦਾਂ ਮਰਜ਼ੀ ਤੁਰੇ ਫਿਰੋ, ਇਸ ਤਰ੍ਹਾਂ ਦੀ। ਇਹਦਾ ਸਭ ਤੋਂ ਵੱਡਾ ਫਾਇਦਾ ਇਸ ਮਾਹੌਲ ਦਾ ਇਹ ਹੈ ਜੀ, ਅੱਛਾ ਜੀ ਉਹ ਸੁਣਦੇ ਜੀ, ਸਭ ਤੋਂ ਵੱਡਾ ਫਾਇਦਾ ਇਸ ਮਾਹੌਲ ਦਾ ਇਹ ਹੈ ਜੀ ਵੀ ਬੱਚੇ ਪੰਜਾਬੀ ਦੇ ਨਾਲ ਅਤੇ ਧਰਮ ਨਾਲ ਜੁੜੇ ਰਹਿੰਦੇ ਜੀ। ਠੀਕ ਗੱਲ ਹੈ, ਠੀਕ ਹੈ ਜੀ, ਹੋ ਜੇ ਫਿਰ ਚੁਟਕਲਾ ਜੀ ਵਧੀਆ ਜੀ। ਚੁਟਕਲਾ ਤਾਂ ਕੋਈ ਨਹੀਂ, ਮੈਂ ਤਾਂ ਡਿੱਗ ਪਿਆ ਅੱਜ, ਮੈਨੂੰ ਉਹ ਯਾਦ ਆ ਗਈ ਗੱਲ ਨਹੀਂ, ਉਹ ਬਾਥਰੂਮ 'ਚ ਕੋਈ ਇਸ਼ਨਾਨ ਕਰਨ ਗਿਆ ਅਤੇ ਆਵਾਜ਼ ਆਈ ਬੜੀ ਸਾਰੀ ਡਿੱਗਣ ਦੀ, ਉਹਨੇ ਕਿਹਾ ਭਾਈ ਕੀ ਹੋ ਗਿਆ, ਕਹਿੰਦਾ ਮੇਰਾ ਕਛਹਿਰਾ ਡਿੱਗ ਪਿਆ, ਉਹ ਕਹਿੰਦਾ ਇੰਨੀ ਆਵਾਜ਼, ਕਹਿੰਦਾ ਵਿੱਚ ਮੈਂ ਵੀ ਸੀ। ਅੱਛਾ ਨਹੀਂ, ਵੈਸੇ ਤੁਸੀਂ ਡਿੱਗੇ ਹੀ ਸੀ ਇਹ ਕਨਫਰਮ? ਹਾਂ, ਆਪ ਹੀ ਡਿੱਗੇ, ਮਤਲਬ ਮੇਰੇ ਵਾਂਗੂ ਧੱਕਾ ਨਹੀਂ, ਪਜਾਮਾ ਡਿੱਗਿਆ ਸੀ ਪਰ ਵਿੱਚ ਮੈਂ ਵੀ ਸੀ। ਨਹੀਂ ਨਹੀਂ, ਮੈਂ ਕਿਹਾ ਮੈਨੂੰ ਕਈ ਵਾਰੀ ਘਰ ਵਾਲੀ ਧੱਕਾ ਮਾਰਦੀ, ਮੈਂ ਵੀ ਕਹਿੰਦਾ ਹੁੰਦਾ ਮੈਂ ਵੈਸੇ ਡਿੱਗ ਪਏ, ਪੈਰ ਅੜ ਗਿਆ। ਤਾਂ ਦੂਰ ਸੀ ਇਹ ਤਾਂ, ਇਹਦਾ ਨਾਂ ਲਾ ਨਹੀਂ ਸਕਦੇ, ਹੁਣ ਨਾਲ ਨੇੜੇ ਆ ਜਾਓ। ਨਹੀਂ, ਨੇੜੇ ਖੜੇ ਕਰਕੇ ਨਹੀਂ ਨਾਂ ਲਾ ਸਕਦੇ, ਕਹਿੰਦੇ ਦੂਰ ਹੁੰਦੇ ਲਾ ਦਿੰਦੇ ਨਾਮ। ਬੜੀ ਮਿਹਰਬਾਨੀ ਜੀ ਆਪਣਾ ਬਟਾਲਾ ਸਾਹਿਬ, ਤੁਸੀਂ ਅਖੀਰ ਦੇ ਵਿੱਚ ਜ਼ਰੂਰ ਪੂਰੀ ਦੁਨੀਆ ਜਿੰਨੀ ਸੰਗਤ ਬੈਠੀ ਹੈ ਦੇਖਦੀ ਆ, ਚਲੋ ਸਾਡਾ ਕੰਮ ਤਾਂ ਚਲੋ ਹੁੰਦਾ ਹਾਸੇ ਮਜ਼ਾਕ ਵਾਲਾ, ਪਰ ਇੰਨਾ ਵਧੀਆ ਸੁਨੇਹਾ ਜਿਹੜਾ ਇੱਥੋਂ ਲੈ ਕੇ ਚੱਲੇ ਹਾਂ, ਇੰਨਾ ਵਧੀਆ ਸੁਨੇਹਾ ਪੂਰੀ ਦੁਨੀਆ ਜਿਹੜੇ ਜਾਣਾ, ਅਤੇ ਇਹ ਇਹਦੇ ਨਾਲ ਦੀ ਰੀਸ ਨਹੀਂ ਹੈਗੀ ਜੀ, ਕੰਮ ਕਾਰ ਤਾਂ ਅਸੀਂ ਕਰਦੇ ਰਹੀਦਾ, ਪ੍ਰੋਗਰਾਮ ਕਰਦੇ ਰਹੀਦਾ, ਸਾਰਾ ਕੁਛ ਕਰਦੇ ਰਹੀਦਾ। ਹਾਂਜੀ, ਬਸ ਮੈਂ ਤਾਂ ਇਹੀ ਕਹਿਣਾ, ਪਹਿਲੀ ਗੱਲ ਤਾਂ ਸਾਡੇ ਜਿਹੜੇ ਸਤਿਕਾਰਯੋਗ ਬਾਬਾ ਜੀ ਨੇ ਗੁਰਦੇਵ ਸਿੰਘ ਜੀ, ਜਿਵੇਂ ਉਹਨਾਂ ਨੇ ਕਿਹਾ ਮਹਾਂਪੁਰਖਾਂ ਦੀ ਬਖਸ਼ਿਸ਼ ਹੁੰਦੀ ਹੈ, ਸਭ ਤੋਂ ਵੱਡੀ ਗੱਲ, ਉਹ ਕੋਈ ਬਚਨ ਨਹੀਂ ਕਰਦੇ, ਕੋਈ ਲੈਕਚਰ ਨਹੀਂ ਕਰਦੇ ਦੀਵਾਨ ਦੇ ਵਿੱਚ, ਬਸ ਅੰਦਰੋਂ ਸਾਰਾ ਸ਼ਕਤੀ ਹੀ ਚੱਲਦੀ ਹੈ, ਜੋ ਕੁਛ ਕਰਾਉਣਾ ਤਾਂ ਹੋ ਹੀ ਜਾਂਦਾ, ਸਾਰੇ ਬੱਝੇ ਹਾਂ ਅਸੀਂ, ਦੋ ਭਾਂਡੇ ਵੀ ਖੜਕਦੇ ਨੇ ਘਰਾਂ ਦੇ ਵਿੱਚ ਇਕੱਠੇ, ਲੇਕਿਨ ਐਡੇ ਪਰਿਵਾਰ ਜਿਹੜੇ ਫਿਰ ਵੀ ਰਹਿ ਰਹੇ ਨੇ, ਪੂਰਾ ਚੱਲਦਾ, ਇਹਦੇ ਲਈ ਉਹਨਾਂ ਦਾ ਧੰਨਵਾਦ। ਦੂਜੀ ਗੱਲ ਇਹ ਆ ਵੀ ਮੈਂ ਆਪ ਜੀ ਦਾ
ਤੁਸੀਂ ਆਏ ਹੋ ਜਸ ਪੰਜਾਬੀ ਦਾ ਮੈਂ ਇੰਨਾ ਧੰਨਵਾਦ ਕਰਦਾ ਕਿਉਂਕਿ ਚੈਨਲ ਦੁਨੀਆ 'ਚ ਜਿੰਨੇ ਮਰਜ਼ੀ ਪੰਜਾਬੀ ਚੱਲ ਜਾਣ ਲੇਕਿਨ ਪੰਜਾਬੀ ਚੈਨਲ 24 ਆਵਰ ਦਾ ਜਿਹੜਾ ਸਿਹਰਾ ਜਾਂਦਾ ਉਹ ਪੈਨੀ ਸੰਧੂ ਜੀ ਨਹੀਂ ਜਾਂਦਾ ਕਿ ਜਿਨ੍ਹਾਂ ਨੇ ਏਡੀ ਜੱਦੋ ਜਹਿਦ ਕਰਕੇ ਚੈਨਲ ਨੂੰ ਚਲਾਇਆ। ਮੈਨੂੰ ਪਤਾ ਉਹਨਾਂ ਨੂੰ ਕਿੱਡੇ ਕਿੱਡੇ ਵੱਡੇ ਚੈਲੇਂਜ ਸੀ। ਇੱਕ ਲੇਡੀ ਹੋਣ ਦੇ ਨਾਤੇ ਉਹ ਥੰਮ ਵਾਂਗੂ ਖੜ੍ਹੇ ਰਹੇ ਹੋ ਔਰ ਰਿਚ ਮੁੰਡੇ ਦੇ ਵਿੱਚ ਤੁਹਾਨੂੰ ਪਤਾ ਗੁਰੂ ਘਰਾਂ ਦੀਆਂ ਜੋ ਵਿਰੋਧਤਾ ਹੁੰਦੀਆਂ ਰਹੀਆਂ ਮੈਨੂੰ ਪਤਾ ਥੱਲੇ ਆ ਕੇ ਮਜ਼ਾਰੇ ਵੀ ਹੁੰਦੇ ਰਹੇ ਉੱਥੇ ਵੀ ਆ ਫਲਾਣੇ ਨੂੰ ਕਿਉਂ ਬੁਲਾਇਆ ਤੇ ਫਲਾਣੇ ਨੂੰ ਟਾਈਮ ਕਿਉਂ ਦਿੱਤਾ। ਉਹਨਾਂ ਨੇ ਇੱਕ ਸਾਂਝੀਵਾਲਤਾ ਦਾ ਸਬੂਤ ਦਿੱਤਾ ਔਰ ਅੱਜ ਮੈਂ ਕਹਿੰਦਾ ਕਿ ਪਰਮਾਤਮਾ ਦੀ ਬਖਸ਼ਿਸ਼ ਹੈ ਤੁਸੀਂ ਸਾਰੇ ਏਡੀ ਵਧੀਆ ਟੀਮ ਹੋ ਉਹਨਾਂ ਦੀ ਜੋ ਕੁਛ ਕਰ ਰਹੇ ਹੋ ਮੈਂ ਅਰਦਾਸ ਕਰਦਾ ਕਿ ਜਸ ਪੰਜਾਬੀ ਅਤੇ ਪੈਣੀ ਭੈਣ ਹਮੇਸ਼ਾ ਚੜ੍ਹਦੀ ਕਲਾ ਵਿੱਚ ਤੁਸੀਂ ਸਾਰਾ ਸਟਾਫ ਰਹੋ ਇਹ ਸਾਡੀ ਦੁਆ ਹੈਗੀ ਹੈ ਔਰ ਤੁਹਾਡਾ ਇੱਥੇ ਆਉਣ ਦਾ ਸਰ ਤਹਿ ਦਿਲੋਂ ਧੰਨਵਾਦ। ਸਾਡੇ ਕੋਲ ਸ਼ਬਦ ਨਹੀਂ ਕਿ ਤੁਸੀਂ ਇਹ ਜਿਹੜੀ ਪ੍ਰਮੋਸ਼ਨ ਦੇ ਰਹੇ ਹੋ ਕਾਲੋਨੀ ਨੂੰ ਬਾਬਾ ਜੀ ਦੀ ਬੜੂ ਸਾਹਿਬ ਵਾਲੀ ਅਕੈਡਮੀ ਨੂੰ ਇਹਦੇ ਲਈ ਸਾਡੇ ਕੋਲ ਸ਼ਬਦ ਨਹੀਂ ਹੈਗੇ ਤੁਹਾਡਾ ਧੰਨਵਾਦ ਕਰਨ ਨੂੰ। ਮਿਹਰਬਾਨੀ ਜੀ ਆ ਦੇਖੋ ਇਕੱਲਾ ਧਰਮ ਇਕੱਲਾ ਸੱਭਿਆਚਾਰ ਨਹੀਂ ਸਾਂਭਿਆ ਹੋਇਆ ਇੱਥੇ ਪੰਜਾਬੀ ਬੋਲੀ ਸਾਂਭੀ ਪੁਰਾਣਾ ਸੱਭਿਆਚਾਰ ਪੱਖੀਆਂ ਦੇਖੋ ਪੁਰਾਣੀਆਂ ਇੱਥੇ ਰੱਖੀਆਂ ਦੇਖੋ ਪੂਰੀ ਵਧੀਆ ਝੱਲ ਮਾਰਦੀਆਂ ਜੀ ਇਹ ਪੱਖੀ ਤੁਸੀਂ ਮੈਨੂੰ ਗਿਫਟ ਕਰਨੀ ਹੈ ਜੀ ਜਾਂਦੇ ਹੋਏ ਠੀਕ ਹੈ ਜੀ। ਚਲੋ ਜੀ ਬਹੁਤ ਮਿਹਰਬਾਨੀ ਇਸ ਕਲੋਨੀ ਦੇ ਵਿੱਚ ਸਾਡੇ ਜਿਹੜੇ ਘਰਾਂ ਵਿੱਚ ਬੈਠੇ ਦਰਸ਼ਕ ਨੇ ਉਹਨਾਂ ਨੇ ਦੇਖਿਆ ਵੀ ਕਿੰਨਾ ਵਧੀਆ ਮਾਹੌਲ ਹੈਗਾ। ਇਹੋ ਜਿਹਾ ਮਾਹੌਲ ਅਗਰ ਘਰ ਘਰ ਪੈਦਾ ਹੋ ਜੇ ਸਾਡੇ ਹਰ ਸਾਰੇ ਸ਼ਹਿਰਾਂ ਦੇ ਵਿੱਚ ਪੈਦਾ ਹੋ ਜੇ ਇੰਡੀਆ ਦੇ ਵਿੱਚ ਤਾਂ ਉਮੀਦ ਘੱਟ ਹੈ ਕਿਉਂਕਿ ਉੱਥੇ ਲੀਡਰ ਇਹੋ ਜਿਹਾ ਮਾਹੌਲ ਪੈਦਾ ਹੋਣ ਨਹੀਂ ਦਿੰਦੇ। ਜਦੋਂ ਲੱਗਦਾ ਵੀ ਚਾਰ ਲੋਕ ਇਕੱਠੇ ਹੋ ਰਹੇ ਨੇ ਉੱਥੇ ਕੋਈ ਨਾ ਕੋਈ ਦੂਜਾ ਪ੍ਰਧਾਨ ਲਿਆ ਕੇ ਖੜ੍ਹਾ ਕਰ ਦਿੰਦੇ ਆ। ਇਧਰਲੇ ਮੁਲਕਾਂ ਦੇ ਵਿੱਚ ਵੀ ਇਹ ਬੜਾ ਰਿਵਾਜ਼ ਹੈਗਾ ਪ੍ਰਧਾਨਗੀ ਦਾ ਜਿਹੜਾ ਰੌਲਾ ਹੈਗਾ ਬਹੁਤ ਚੱਲਦਾ ਔਰ ਇੱਥੇ ਪਰਮਾਤਮਾ ਦੀ ਕਿਰਪਾ ਔਰ ਹਰ ਜਗ੍ਹਾ ਹੀ ਮੈਂ ਸਮਝਦਾ ਪਰਮਾਤਮਾ ਦੀ ਕਿਰਪਾ ਹੋਵੇ ਤਾਂ ਬਹੁਤ ਵਧੀਆ ਗੱਲ ਆ। ਸੋ ਇਸ ਨਾਨਕਸਰ ਕਲੋਨੀ ਹਿਊਸਟਨ ਦੇ ਵਿੱਚ ਜਿਹੜੀ ਹੈਗੀ ਇੱਥੇ ਮੈਂ ਅੱਜ ਆਇਆ ਸੀ ਸਪੈਸ਼ਲ। ਸੋ ਤੁਸੀਂ ਵੀ ਉਮੀਦ ਕਰਦਾ ਜ਼ਰੂਰ ਘਰਾਂ ਵਿੱਚ ਬੈਠੇ ਦਰਸ਼ਕਾਂ ਨੇ ਕੁਛ ਨਾ ਕੁਛ ਸਾਡੇ ਇੱਥੇ ਪੰਜਾਬੀਆਂ ਕੋਲੋਂ ਜ਼ਰੂਰ ਸਿੱਖਿਆ ਹੋਊਗਾ। ਮੈਂ ਤਾਂ ਸਿੱਖਿਆ ਜੀ ਬਹੁਤ ਪੁਲਿਸ ਵੱਲੋਂ ਮੈਂ ਜੇ ਗੱਲ ਕਰਾਂ ਮੈਂ ਇਹ ਸਿੱਖਿਆ ਅੱਜ ਤੋਂ ਬਾਅਦ ਵੀ ਅੱਜ ਤੋਂ ਬਾਅਦ ਮੈਂ ਕਿਸੇ ਕੋਲ ਪੈਸੇ ਮੰਗਣੇ ਨਹੀਂ ਜੇ ਕੋਈ ਦੇ ਦੇਵੇ ਨਾ ਨਹੀਂ ਕਰਨੀ। ਬੜੀ ਮਿਹਰਬਾਨੀ ਨਾਨਕਸਰ ਕਾਲਨੀ ਵੱਲੋਂ। ਡੂ ਸਪੋਰਟਸ ਨਾਟ ਡਰੱਗਸ।